देसी मुर्गा ते उन्होंने देखो अपना पंच आजम ए साडा देखो तेरा मुर्गा मेरे साथ देखो तेरा मुस्तक भी ने मतलब असी इन्नी सर्विस की है शो बेस दे विच फिल्म टीवी स्टेज ते मतलब हुण तक अपना घर नहीं है गल कर रहे हैं मैनू पूछ रहे हैं देख एडी प्यारी शर्ट पाई है गोरा रंग है माशाल्लाह हीरो टाइप बल्कि है हीरो है हाँ। जिदे पिछे इस वे हर कुड़ी ए पिछे ड्रामे दे सवाल अपने ते नहीं पाउंदे आ मेरे ते पा रहे है करो यार साजब अस्सलामु अलैकुम भैण ते भराओ मैं तुहाडा अपना जफरी खान ते अज जिहड़ा असीं व्लॉग बना रहे हैं अज मेरे बड़े खूबसूरत आर्टिस्ट बड़े बहुत सीनियर आर्टिस्ट ने साडे गुजरां दे शाज़ब मिर्ज़ा साहब ते उन्हां तों वी एक सीनियर आर्टिस्ट ने जिहड़े कि फैसलाबाद तों बिलोंग करदे ने बड़े फनकार उन्हां दे हत्थ दे विच आए बड़े फनकार उन्हां तों बाद आए और बड़े फनकारां वास्ते उन्होंने बहुत कुछ किया मेरी मुराद जनाब अयूब मिर्ज़ा साहब आज अयूब मिर्ज़ा साहब ते शाज़ब मिर्ज़ा साहब दोवें मिर्ज़े आज साढ़े मेहमान ने ते आज चूंकि भाई शाज़ब जिहड़ा वह गुजरांवाले दा रहण वाला है वह दाल चौल तो बगैर रह ही नहीं सकता मैं अपने पहले भी एक वीडियो कहा है कि मेरे भैणां भरावां लगता होगा कि खाने रिपीट हो रहे हैं लेकिन मेरा कोई कसूर नहीं है इहदे जो मेरे मेहमान मैनू फरमायश करते हैं मैं उही खाना बनाना दालां ज़्यादा टाइम लैंदियां ने यह चार दालां ने जी जिहड़ियां कि असीं मिक्स कर दित्तियां ने चार दालां मिक्स ठीक है जी यह साडियां दालां ने जी जिहड़ियां असीं कि दाल गोश्त चावल ते इनशाला इनशाला पंच शाज़ब नूं मैं गुजरांवाला पुला देंगा मेरा वादा है रही अयूब मिर्ज़ा साहब की गल वो हल्के जे साईं जे हैगे ने उन्हां नूं भावें मैं जो मर्जी खवा नहीं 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 मेरे वड्डे भरा ने अस्सलाम वालेकुम जी सब भैणां भाईआं वालेकुम अस्सलाम जी फैसलाबाद आए ने बस इंशाल्लाह पहुंचने वाले ने उन्हां वास्ते ना जल्दी जल्दी बनाने ते ऐ साडा चिकन है जी जिहड़ा कि माशाल्लाह धुपिया है मैं फिर एक बार धो दिया जरा तुहाडियां अखां दे सामने ऑयल गर्म हो रहा है तल के बनावा जी सलाम अलैकुम जफरी खान का फार्म हाउस है बुआ कल तो नहीं खोलता पुरानी थोड़ी जरगा तेरा मुंह चिट्ठी चंगा मरगा मुंह है ख्याल करो वाह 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 मिर्ज़ा साहब माशाल्लाह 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 नजरे बातों बचाए क्या खूबसूरत फार्म हाउस यार माशाल्लाह माना आइडियल यानी कि बंदा सोचता ना कहता है कि यार मेरा एहो जिहा होना चाहिए अल्लाह इज्जत दी है जफरी खान अल्लाह ने बहुत दिता है मोटरसाइकिल जाइए मोटे छिले जाते हैं गली एडी को बहुत अच्छे तो पिछले तेल डुला होता ना जो डिग पो तो तिले के सीधा कमरे ही जाते पिंड आओ तो सही मेरे तो लगेगा पता जिदा ना ही वंड हो तो फिर उठे मैं की जाना ड्रामा ही कर दिता ये नहीं जफरी खान तो यार तो तेन पता ही है भी मतलब ये असि आए हैं मेहमान हाँ अयूब मिर्ज़ा साहब शाज़ब भाई वैसे शाज़ब भाई जेडे ने जिनी एक देर मैं होगी फील जो मैं नवा नवा अलमरा गया तो मतलब माशाल्लाह फुर अमरीका बच्चों तो नहीं पता होगा वड्डियां सारे पता होगा फुर अमरीका आशियाना फुर अमरीका चौरी मोहम्मद नज़ीर साहब फुर अमरीका काशी महमूद साहब मशहूर सी जो पीटीवी कला होंदा सी
ਉਦੋਂ ਤੋਂ ਲੈ ਕੇ ਹੁਣ ਤੱਕ ਵੀ ਮੈਂ ਸਾਰੀ ਜ਼ਿੰਦਗੀ ਭਾਈ ਸ਼ਾਜ਼ਬ ਵੀ ਕਿਹਾ ਇਹਨਾਂ ਨੂੰ ਕਿਉਂਕਿ ਮੈਂ ਜਦੋਂ ਗਿਆ ਵਾਂ ਮਾਸ਼ਾਅੱਲਾ ਸੁਪਰ ਸਟਾਰ ਕੱਲ ਵੀ ਸਨ ਅੱਜ ਵੀ ਨੇ ਤੇ ਸਦਾ ਰਹਿਣਗੇ ਮੇਰੇ ਨਾਲ ਆ ਕੇ ਵੇਖਿਆ ਜੀ ਤੁਹਾਡੀ ਇੱਜ਼ਤ ਹੋਣ ਦੀ ਪਤਾ ਮੈਂ ਤੁਹਾਨੂੰ ਦਿੱਤਾ ਦੱਸਾਂ ਭਾਈ ਸ਼ਾਜ਼ਲ ਜੋ ਕਿ ਨਾ ਸੀਨੀਅਰ ਨੇ ਮੇਰੇ ਤੋਂ ਤੇ ਮੇਰਾ ਨਾ ਫਰਜ਼ ਹੈ ਉਹਨਾਂ ਦੀ ਗੱਲ ਤੇ ਹੱਸਣਾ ਹੈਲੋ ਹਾਂਜੀ ਮੇਰੀ ਗੱਲ ਤੇ ਵੀ ਓਨਾ ਹੀ ਹੱਸਣਾ ਇਹ ਕਹਿ ਰਹੇ ਨੇ ਕਿ ਮਿਰਜ਼ਾ ਸਾਹਿਬ ਦੀ ਜੇ ਮੈਂ ਗੱਲ ਤੇ ਹੱਸਾਂ ਤੇ ਮੈਂ ਤੁਹਾਡੀ ਗੱਲ ਤੇ ਵੀ ਹੱਸਾਂ ਹਾਂਜੀ ਚਲੋ ਕੋਈ ਗੱਲ ਕਰੋ ਮੈਨੂੰ ਤੰਦੂਰ ਵਾਲੀ ਗੱਡੀ ਸੜ ਜਾ ਨਾ ਤੰਦੂਰ ਚ ਡਾਇਵੋ ਦਾ ਡਰਾਈਵਰ ਤੇ ਸਿਵਲ ਵਰਦੀ ਚ ਬੈਠਾ ਇਹ ਹੈ ਮਿਰਜ਼ਾ ਯੂਬ ਲੋ ਜੀ ਭੈਣ ਦੇ ਭਰਾਓ ਮੈਂ ਜ਼ਰਾ ਇੱਧਰ ਵੀ ਆਪਣਾ ਹਾਂਡੀ ਵੀ ਨਾਲ ਕਿਉਂਕਿ ਮਹਿਮਾਨ ਆ ਗਏ ਨੇ ਸਾਡੀ ਗੱਪਸ਼ਪ ਤੇ ਚੱਲਦੀ ਰਹੇਗੀ ਤੇ ਮੈਂ ਇੱਧਰ ਆਇਲ ਥੋੜਾ ਜਿਹਾ ਚੁੱਲ੍ਹਾ ਬੰਦ ਕੀਤਾ ਸੀ ਮਹਿਮਾਨਾਂ ਦੀ ਵਜ੍ਹਾ ਤੋਂ ਤੇ ਮੈਂ ਭਾਈ ਸ਼ਾਜ਼ਬ ਤੁਹਾਡੇ ਲਈ ਬਣਾ ਰਿਹਾ ਦਾਲ ਚਾਵਲ ਥੈਂਕ ਯੂ ਕਿਉਂਕਿ ਰਾਤੀ ਤੁਸੀਂ ਕਾਲ ਤੇ ਮੈਨੂੰ ਕਿਹਾ ਸੀ ਕਿਉਂਕਿ ਭਾਈ ਸ਼ਾਜ਼ਬ ਨਾ ਗੁਜਰਾਂਵਾਲੇ ਦੇ ਰਹਿਣ ਵਾਲੇ ਨੇ ਮੈਂ ਵੀ ਗੁਜਰਾਂਵਾਲੇ ਜਾਣਾ ਯਕੀਨ ਕਰੋ ਜਿੰਨੇ ਵੀ ਨੇ ਨਾ ਉਹ ਫਸਟ ਚਾਇਸ ਉਹਨਾਂ ਦੀ ਨਾ ਦਾਲ ਚਾਵਲ ਹੀ ਹੁੰਦੇ ਨੇ ਗੋਸ਼ਟ ਕਾਕਾ ਕੇ ਤੇ ਥੱਕ ਨਹੀਂ ਗੋਸ਼ਟ ਪਾਇਆ ਮੈਂ ਦਾਲ ਚ ਅੱਛਾ ਚਿਕਨ ਵਾਲੇ ਚਿਕਨ ਦਾਲ ਤੇ ਨਾਲ ਉਹ ਬਣਾਇਆ ਮੈਂ ਅਰੇ ਦਾਲ ਗੋਸ਼ਟ ਤੋਂ ਬਗੈਰ ਮਜ਼ਾ ਵੀ ਨਹੀਂ ਆਇਆ ਗੋਸ਼ਟ ਤੁਸੀਂ ਖਾ ਖਾ ਥੱਕ ਗਏ ਤੁਸੀਂ ਦੌੜ ਕੇ ਗੋਸ਼ਟ ਖਾਂਦੇ ਹੋ ਮੈਂ ਕਿਹਾ ਮੈਂ ਨਾ ਗੋਸ਼ਟ ਆ ਬਣਾਇਆ ਜੀ ਮੈਂ ਬਣਾ ਰਿਹਾ ਤਾਂ ਤੁਸੀਂ ਇਕੱਠੇ ਬਣਾਵਾਂਗੇ ਮਿਰਜ਼ਾ ਸਾਹਿਬ ਆਏ ਨੇ ਤੇ ਛਿਛੜੇ ਕਿੱਥੇ ਨੇ ਨਹੀਂ ਮੈਨੂੰ ਦੱਸੋ ਕਿ ਬਹੁਤ ਆਸਾਂ ਹੁੰਦਾ ਮਿਰਜ਼ਾ ਸਾਹਿਬ ਫਾਕਾ ਕਾ ਉਹਦੀ ਵਾਰੀ ਤੇ ਐ ਫਾਕਾ ਵੱਡਾ ਕਰਕੇ ਹੈ ਤੇ ਮੇਰੀ ਵਾਰੀ ਕੁੱਕੜ ਬਿਨ ਬਾਂਗਾ ਮੁਰਗਾ ਮੈਂ ਤੇ ਦਾਲ ਚਾਵਲ ਬਣਾਉਣੇ ਸੀ ਚਿਕਨ ਦਾਲ ਚਾਵਲ ਲੇਕਿਨ ਮਿਰਜ਼ਾ ਸਾਹਿਬ ਕਹਿ ਰਹੇ ਨੇ ਜੀ ਮੇਰੇ ਲਈ ਕੋਈ ਦੇਸੀ ਮੁਰਗਾ ਬਣਾਓ ਤੇ ਹੁਣ ਅਸੀਂ ਨਾਲ ਇੱਕ ਹਾਂਡੀ ਹੋਰ ਚੜਾਵਾਂਗੇ ਦੇਸੀ ਮੁਰਗਾ ਲੱਕੜੀ ਦਾ ਚਮਚਾ ਅੱਛਾ ਭਾਈ ਸ਼ਾਜ਼ਬ ਤੁਸੀਂ ਕੋਈ ਬਮਾਨਤ ਨਹੀਂ ਹੈਗੀ ਤੁਸੀਂ ਬੈਠੋ ਖਲੋਵੋ ਉੱਠ ਜਾਓ ਆ ਕੇ ਇਹਨੂੰ ਵੇਖੋ ਚਮਚਾ ਫੇਰੋ ਇਹ ਕੋਈ ਟੈਨਸ਼ਨ ਨਹੀਂ ਕਹਿੰਦਾ ਬਸ ਤੁਸੀਂ ਮੌਸਮ ਦੇਖੋ ਨਾ ਕੀ ਚੱਲ ਰਿਹਾ ਹਾਏ ਮੈਂ ਨਿਕਲਿਆ ਤੇ ਬਾਰਿਸ਼ ਹੋ ਰਹੀ ਸੀ ਸੁਭਾਨ ਮੈਨੂੰ ਤੂੰ ਕਿਹਾ ਭਾਏ ਨਾ ਆਜੋ ਮੈਂ ਤੁਹਾਨੂੰ ਕਿਹਾ ਮੈਂ ਕਿਹਾ ਆਜੋ ਇਹੀ ਤੇ ਮੌਸਮ ਹੈਗਾ ਇਹੋ ਜਿਹਾ ਦਾਲ ਚੌਲ ਬਸ ਫਿਰ ਮੈਂ ਨਿਕਲ ਆਇਆ ਦੇਸੀ ਮੁਰਗਾ ਲਿਆਓ ਜੀ ਜਰਾ ਅੰਦਰੋਂ ਮਾਸ਼ਾ ਤੁਹਾਨੂੰ ਦੇਸੀ ਮੁਰਗਾ ਮਾਮਾ ਜੀ ਨੇ ਹਾਂਜੀ ਦੋ ਵਾਰੀ ਮਾਂ ਮਾਂ ਕਹੀਏ ਮਾਮਾ ਬਣਦਾ ਇਹ ਬਾਅਦ ਮਾਮਾ ਇੱਕ ਵਾਰੀ ਮਾਂ ਕਹੀਏ ਬਣ ਜਾ ਦੇਖੋ ਕਿੰਨੀ ਵੱਡੀ ਗੱਲ ਹੈ ਇੱਕ ਵਾਰੀ ਕਹਿਣ ਨਾਲ ਹੀ ਬਣ ਗਏ ਨੇ ਹੈ ਲਿਆ ਦੇਸੀ ਮੁਰਗਾ ਹਾਂਜੀ ਲੋ ਜੀ ਪੰਜ ਸਾਲ ਦਾ ਪਏ ਅਸੀਂ ਆਇਲ ਚ ਤਲ ਕੇ ਬਣਾਵਾਂਗੇ ਇਹ ਦੇਖੋ ਜੀ ਇਹ ਸਾਡੀਆਂ ਦਾਲਾਂ ਤਕਰੀਬਨ ਰੈਡੀ ਨੇ ਜਾ ਬਾਹਰ ਵਾਰੇ ਵਾਹ ਆਏ ਭਾਈ ਕਪਰੀ ਖਾਨ ਇਹ ਦੇਖੋ ਲੋ ਜੀ ਤੁਹਾਡੀ ਤਾਕ ਦੀ ਪਿਆਰ ਤੇ ਇੱਧਰ ਨਹੀਂ ਵੇਖ ਜੇ ਤੂੰ ਐਡੀਆਂ ਇਹ ਤੁਹਾਡਾ ਲਹਿਦਾ ਬਣਨਾ ਤੁਹਾਡਾ ਬਣ ਰਿਹਾ ਲਿਆਓ ਜੀ ਜਰਾ ਸਾਹਮਣੇ ਰੱਖੋ ਉਹ ਜ਼ਫਰੀ ਜੇ ਤੂੰ ਐਡੀ ਸੋਹਣੀ ਹਾਂਡੀ ਪਕਾ ਲੈਂਦਾ ਸੈਂ ਤੇ ਮੈਨੂੰ ਦੱਸਣਾ ਹੀ ਮੈਂ ਵਿਆਹ ਹੀ ਨਾ ਕਰਦਾ ਬਹੁਤ ਅੱਛੇ ਇੱਧਰ ਲਿਆਓ ਜੀ ਇਹ ਦੇਖੋ ਜੀ ਭੈਣ ਦੇ ਭਰਾਓ ਇਹ ਮਿਰਜ਼ਾ ਸਾਹਿਬ ਦੀ ਫਰਮਾਇਸ਼ ਤੇ ਇਹ ਦੇਸੀ ਮੁਰਗਾ ਅਸੀਂ ਲੈਦਾ ਬਣਾਵਾਂਗੇ ਹੁਣ ਅੱਛਾ ਮੈਂ ਸਮਝਿਆ ਸ਼ਾਇਦ ਮੈਨੂੰ ਕਹਿਣਗੇ ਨਹੀਂ ਤੇ ਐਸਾ ਮਜ਼ਾਕ ਕਰਨਗੇ ਲੇਕਿਨ ਉਹ ਤੇ ਸਹੀ ਮੁੱਛੀ ਆ ਮਾਸ਼ਾਅੱਲਾ ਤਾਂ ਵੀ ਹੋ ਸਕਦਾ ਕਿੱਡਾ ਲੈਗ ਪੀਸ ਇਹ ਮਿਰਜ਼ਾ ਸਾਹਿਬ ਲਈ ਇਹ ਅਸੀਂ ਚੁਗਦਾ ਫੜਿਆ ਜੀ ਪਿੰਡ ਦਾ ਦੇਸੀ ਮੁਰਗਾ ਦੇਖੋ ਜੀ ਇਹ ਮਿਰਜ਼ਾ ਸਾਹਿਬ ਲਈ ਹਾਂਜੀ ਇਹਦਾ ਮਤਲਬ ਇਹ ਅੱਜ ਹੀ ਸਦਕਾ ਦੇਣ ਲੱਗੇ ਅੱਲਾ ਦੀ ਮੈਨੂੰ ਕਸਮ ਲੱਗੇ ਐਸਾ ਅਤਾਈ ਹੈ ਨਾ ਉਹ ਕਹਿੰਦਾ ਨਾ ਕਿ ਫਨਕਾਰ ਕੀ ਅਜ਼ਮਤ ਕੋ ਤਰਾਜ਼ੂ ਮੇਂ ਨਾ ਤੋਲੋ ਫਨਕਾਰ ਤੋ ਹਰ ਦੌਰ ਮੇਂ ਅਨਮੋਲ ਰਹਾ ਹੈ ਬੇਸ਼ੱਕ ਇਹ ਦੇਖੋ ਸਾਹਮਣੇ ਅਤਾਈ ਬੋਲ ਰਹਾ ਹੈ ਓਏ ਪੱਕਾ ਹੁੰਦਾ ਦਾਵਤ ਹੁੰਦੀ ਹੈ ਪੱਕਾ ਇਹ ਕੱਚਾ ਇਹ ਸਦਕੇ ਦਾ ਹੀ ਨਹੀਂ ਹੈ ਇਹ ਥੋੜਾ ਜਿਹਾ ਜੀ ਅਸੀਂ ਜਰਾ ਪਿਆਜ਼ ਐਡ ਕੀਤਾ ਵਿੱਚ ਆਏ ਹਾਏ ਠੀਕ ਹੈ ਜੀ ਤੇ ਇਹ ਪਿਆਜ਼
ਸਾਡਾ ਵੈਸੇ ਦਾਲ ਚ ਵੀ ਹੈ ਲੇਕਿਨ ਅਸੀਂ ਥੋੜਾ ਜਿਹਾ ਅਦਰਕ ਲਸਣ ਚ ਵੀ ਪਾ ਲਾਂਗੇ ਜਰਾ ਸਾਡੇ ਚਿਕਨ ਚ ਖੁਸ਼ਬੂ ਆ ਜਾਏ ਕੀ ਲਪਟਾਂ ਆ ਰਹੀਆਂ ਮੈਂ ਕਿਹਾ ਸਬਜ਼ੀਆਂ ਕਿੱਧਰ ਨੇ ਸਬਜ਼ੀਆਂ ਤਾਂ ਖਾਣਾ ਪੈਣ ਦੀ ਲਾਉਣੀ ਹੈ हरी मिर्च अदरक लसन बाकी होते कुछ नहीं मसाले बाकी मामे का स्टाइल इतने वक्त ही कुछ नहीं मैं कहना दाल जी बिल्कुल गरारे करके सो जो थोड़ी जी धूड़ा मिर्च क्योंकि दाल है ना थोड़ी जी असि इसलिए स्पाइसी भैन भरा बना रहे हैं जी कलवंजी स्याने कहते ने मौत तो अलावा हर चीज का इलाज है मतलब मिर्जा साहब और पांच साल कढ़न गए यार मेरे पीछे पै गया शादी यार को खुदा का खौफ कर यार तू मैं नाल लेके ही इसलिए आया मैं तो नहीं फोन किया मेनु रस्ते पिक किया है जी नाल ही घर है दोए जने दोस्त कलर ते देखो यार मेरी जिंद जान ने ਸੁਭਾਨ ਅੱਲਾਹ ਥੋੜਾ ਜਿਹਾ ਮੂੰਹ ਪਰਾਂ ਰੱਖੋ ਹਾਂਡੀ ਨਾ ਕਾਲੀ ਕਰ ਦੇਣਾ ਵਿੱਚੋਂ ਮਾਮਾ ਹਾਂਜੀ ਹਾਂਜੀ ਮੈਨੂੰ ਲੱਗਦਾ ਥੋੜੀ ਜਿਹੀ ਲਾਲ ਮਿਰਚ ਹੋੜ ਦੇ ਕਿਉਂਕਿ ਮੈਂ ਕਹਿੰਦਾ ਕਿ ਦਾਲ ਚ ਨਾ ਸਾਡੀ ਫਿੱਕੀ ਨਾ ਬਣੇ ਅੱਛਾ ਸਾਰਾ ਕੁਝ ਅੰਦਾਜ਼ੇ ਚ ਚੱਲ ਰਿਹਾ ਹੈ ਭੈਣ ਦੇ ਭਰਾਓ ਠੀਕ ਹੈ ਜੀ ਇੱਕ ਚਮਚ ਅੱਛਾ ਤੁਸੀਂ ਇੱਕ ਗੌਰ ਨਹੀਂ ਕੀਤਾ ਵੀ ਅਸੀਂ ਦੋਵਾਂ ਨੇ ਐਨਕ ਲਾਈਆਂ ਲੱਗਦਾ ਨਹੀਂ ਡਸਕੇ ਅੱਖਾਂ ਬਣਵਾ ਕੇ देसी मुर्गा जी जो मिर्जा साहब ने कहा मिर्जा साहब जिंदगी च पहली बार रज के खाओगे नहीं जी मिर्जा साहब चुके अच्छा सची मुची भैन के भराओ मतलब अपने मेहमान चुके सारे भरा ने कठिया स्ट्रगल सारा कुछ कठिया ठीक है ना मतलब मेरे वालो तुसी दोवें मिलदे हो मतलब ज़फ़री खान दे फार्म हाउस दा सिद्धू खान है सिद्धू खान सब्जी लगी है ना काले कपड़े पा के तुसी बिच बह जाना सब्जियां सही रहनगियां कोई तांशा नहीं पैना यार तेनू ते अपनी दुकान ते किड्डे सोहने लग रहे ने यार टमाटर हुंदा ही सोहना छुट्टो पंज दरे च टमाटर है सारे मतलब मजे दे पकने पकदा देख के मुंह च पानी आ रहा यकीन और नाले उत्थे जदों रिकॉर्डिंग ते तुसी खाना लैके आंदे हो पूरी कढ़ाई
ਯਕੀਨ ਕਰੋ ਕਿ ਖਾਣ ਦਾ ਐਡਾ ਮਜ਼ਾ ਆਉਂਦਾ ਖੁਦਾ ਦੀ ਅੱਛਾ ਪਾਣੀ ਇਹਨਾਂ ਦੇ ਮੂੰਹ ਚ ਹੀ ਆਉਂਦਾ ਘਰ ਵਾਲਾ ਕਨੈਕਸ਼ਨ ਹੋਵੇ ਪਾਣੀ ਵਾਲੇ ਕੱਟੇ ਮੇਰੀ ਇੱਜ਼ਤ ਕਰਨ ਦੇ ਜ਼ਫਰੀ ਖਾਨ ਤੂੰ ਤੇ ਚੁੱਪ ਰਹਿ ਯਾਰ ਉਹਨੂੰ ਪਤਾ ਭਰਾ ਯਾਰ ਉਸਤੇ ਯਾਰ ਖਿਆਲ ਕਰ ਯਾਰ ਛੋਟਾ ਭਰਾ ਹੈ ਆਪਸ ਵਿੱਚ ਆਪਸ ਦੇ ਵਿੱਚ ਤੂੰ ਮੇਰਾ ਮਤਲਬ ਫੇਰ ਵੀ ਥੋੜਾ ਜਿਹਾ ਉਹਲਾ ਹੁੰਦਾ ਹੈ ਅੱਛਾ ਹਾਂਜੀ ਉਹ ਮੇਰੀ ਬਹੁਤ ਹਯਾ ਕਰਦਾ ਜ਼ਫਰੀ ਖਾਨ ਜਿਹੜਾ ਨਹੀਂ ਉਹਨੂੰ ਮੈਂ ਦੱਸ ਰਿਹਾ ਡਰਾਮਿਆਂ ਚ ਹੁਣ ਤੋਂ ਪਹਿਲੇ ਬੈਂਕ ਚ ਮੈਨੇਜਰ ਸਨ ਮੈਂ ਦੱਸਣਾ ਮੈਂ ਅੱਛਾ ਇੱਜ਼ਤ ਬਣਾਣੀ ਹੈ ਤੇਰਾ ਵੀ ਮੈਂ ਦੱਸਾਂਗਾ ਕਿ ਡਰਾਮਿਆਂ ਦੇ ਵਿੱਚ ਆਉਣ ਤੋਂ ਪਹਿਲੇ ਉੱਥੇ ਅਦਾਲਤ ਚ ਝੂਠੀਆਂ ਗਵਾਹੀਆਂ ਦਿੰਦਾ ਲਓ ਜੀ ਇਹ ਸਾਡਾ ਦੇਖੋ ਆਪਣਾ ਪਾਇਨ ਸ਼ਾਜ਼ਮ ਇਹ ਸਾਡਾ ਦੇਖੋ ਤੇਰਾ ਮੁਰਗਾ ਮੇਰੇ ਸਾਹਿਬ ਦੇਖੋ ਤੇਰਾ ਇਹ ਸਾਡਾ ਮੁਰਗਾ ਅਰੇ ਵਾਹ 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 ਆਨੰਦ ਆ ਬਸ ਹੁਣ ਫਟਾਫਟ ਨਾ ਇਹਨੂੰ ਲਾਣ ਵਾਲੀ ਗੱਲ ਕਰ ਯਾਰ ਛੱਡ ਦੇ ਉਹ ਕੋਠੇ ਤੇ ਚੜਿਆ ਵੀ ਗੱਲ ਕਮਾਲ ਵਾਲੀ ਗੱਲ ਆ ਵੀ ਉਹਨੂੰ ਹੁਣ ਕਾਹਰ ਚੁੱਲ੍ਹੇ ਤੇ ਬੈਠਾ ਉਦੋਂ ਪੱਕ ਗਿਆ ਤੇ ਫਿਰ ਇਹਨੂੰ ਲਾਉਣਾ ਹੀ ਲਾਉਣਾ ਚੁੱਲ੍ਹੇ ਤੇ ਰੱਖੇ ਲੋ ਭਾਈ ਜੀ ਹੁਣ ਦਾਲ ਤੁਹਾਡੇ ਪੱਕ ਗਈ ਸੁਭਾਨ ਅੱਲਾਹ ਇਹਨੂੰ ਸੁੱਤੋ ਜਰਾ ਆਸ ਪਾਸ ਕਰਕੇ ਹਾਏ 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 ਲੋ ਜੀ ਆ ਦੇਖੋ ਇਹ ਭੁੱਜੇ ਮੁਰਗੇ ਚ ਦਾਲ ਚੱਲੀ ਜੀ ਬਿਸਮਿਲਲਾਹ ਬਿਸਮਿਲਲਾਹ ਰਹੀਮ ਕੀ ਗਲੀ ਦਾਲ ਹੈ ਕੁਲੀ ਹਾਂ ਜੀ ਸਰ ਮੈਂ ਇਸੇ ਲਈ ਤਾਂ ਭੈਣਾਂ ਭਰਾਵਾਂ ਨੂੰ ਕਿਹਾ ਮੈਂ ਕਿਹਾ ਬਾਅਦ ਵਕਤ ਨਾ ਮਹਿਮਾਨ ਵਿਚਾਰੇ ਖਾਣੇ ਦਾ ਸੋਚ ਕੇ ਭੁੱਖੇ ਆਉਂਦੇ ਨੇ ਤੇ ਮੈਂ ਨਾ ਜ਼ਿਆਦਾ ਲੇਟ ਕਰ ਦਿੰਦਾ ਇਸ ਲਈ ਮੈਂ ਦਾਲਾਂ ਦੂਲਾਂ ਜਿਹੜੀਆਂ ਨੇ ਪਹਿਲੇ ਰੈਡੀ ਕਰ ਲਈਆਂ ਸਨ ਐ ਜੀ ਹੁਣ ਯਾਰ ਮੈਨੂੰ ਤਾਂ ਜ਼ਫਰੀ ਦਾ ਹੁਣ ਪਤਾ ਲੱਗਿਆ ਤੂੰ ਐਡਾ ਕਾਰੀਗਰ ਹੈ ਹਾਂਡੀਆਂ ਦਾ ਖੁਦਾ ਦੀ ਕਰ ਤੂੰ ਤੇ ਇੱਥੇ ਮੱਲੇ ਦੀਆਂ ਦੇਗਾ ਦੂੰਗਾ ਪਕਾਇਆ ਕਰ ਲੈ ਦੇਗਾ ਪਕਾਇਆ ਕਰ ਨਹੀਂ ਮੈਂ ਪਕਾ ਤਾਂ ਲਵਾਂ ਤੇ ਧੋਏਗਾ ਕੌਣ ਉਹਨਾਂ ਨੂੰ ਐ ਨਾਲ ਸੋਤਾ ਨਹੀਂ ਘਰ ਜਦੋਂ ਵੀ ਰੋਟੀ ਖਾਣ ਲੱਗਦੇ ਤੁਸੀਂ ਮੁੰਡੇ ਨੂੰ ਕਹਿੰਦੇ ਨਾਲ ਦਿਆ ਕੀ ਪਕਾਇਆ ਲਿਆ ਇਸ ਗੱਲ ਤੋਂ ਤੁਸੀਂ ਸ਼ਰਮ ਨਾ ਖਾਓ ਲਾ ਲੋ ਐਨਕ ਹੁਣ ਜਦੋਂ ਦੀ ਐਨਕ ਲਾਈ ਹੈ ਨਾ ਇਹਨੇ ਹਯਾ ਵੀ ਲਾਤੀ ਹੈ ਬਿਲਕੁਲ ਕਿਸੇ ਨੂੰ ਯਕੀਨ ਨੀ ਆਂਦਾ ਤੁਹਾਡੀ ਆਪਣੀ ਲੋ ਜੀ ਇਹ ਭੈਣ ਤੇ ਭਰਾਓ ਸਾਡੀ ਦਾਲ ਗੋਲ ਹੁਣ ਇਹਨੂੰ ਅਸੀਂ ਰੱਖ ਦੇਣਾ ਹਲਕੀ ਆਂਚ ਦੇ ਉੱਤੇ ਤਾਂ ਕਿ ਇਹ ਜਿਹੜਾ ਨਾ ਹੁਣ ਉਹ ਰਸ ਮਿਸ ਜਾਏਗਾ ਤਾਂ ਕਿ ਮੈਂ ਵੀ ਹਾਂਡੀ ਪਕਾਇਆ ਖਿੱਜ ਕਿਉਂ ਰਹੇ ਸੋ ਤੁਹਾਨੂੰ ਪਤਾ ਮੇਰੇ ਸਾਹਿਬ ਤੁਹਾਨੂੰ ਵੈਸੇ ਪਿਆਰ ਕਰਦੇ ਨੇ ਨਾਲ ਲੈ ਕੇ ਆਏ ਨੇ ਲਵ ਪਿਆਰ ਤੇ ਕਰਦੇ ਨੇ ਲੇਕਿਨ ਮੇਰਾ ਖਿਆਲ ਜਦੋਂ ਦਾ ਮੈਂ ਬੈਠਾ ਵਾਂ ਤੇ ਤੁਸੀਂ ਨੋਟ ਨਹੀਂ ਕੀਤਾ ਕਿ ਕਿੰਨਾ ਕੁ ਪਿਆਰ ਕਰ ਰਹੇ ਨੇ ਕੋਈ ਦਿਨ ਹੁੰਦਾ ਜਿੱਦਣ ਤੁਹਾਨੂੰ ਕਾਲ ਨਹੀਂ ਕਰੀ ਦੀ ਡੇਲੀ ਕਾਲ ਜ਼ਰਾ ਕੁ ਅਸੀਂ ਉਦਾਸ ਇੱਧਰ ਹੋਈਏ ਉਦਾਸ ਹੋ ਜਾਈਦਾ ਤੁਹਾਡੇ ਕੋਲ ਐਸਾ ਦਿਨ ਤੇ ਕਦੀ ਉਹ ਤੇ ਤੁਸੀਂ ਉਹਨਾਂ ਕੋ ਪੈਸੇ ਵੀ ਲੈਣੇ ਨੇ ਤਾਂ ਰੋਜ਼ ਕਾਲ ਯਕੀਨ ਕਰੋ ਕਿ ਦੇਖੋ ਕੈਸੀ ਭਰਪੂਰ ਇੱਜ਼ਤ ਹੋਦੀ ਅੱਖਾਂ ਨਾਣਾ ਹੁੰਦੀਆਂ ਤੇ ਖੋਤੇ ਦਾ ਕੰਨ ਨਹੀਂ ਲੱਗਣਾ ਯਾਰ ਛੱਡ ਦੇ ਯਾਰ ਸ਼ਾਦਰ ਤੁਸੀਂ ਮੇਰੇ ਯਾਰ ਮੈਂ ਤੇਰੇ ਨਾਲ ਖਲੋਣਾ ਹੀ 95 ਦਾ ਘੱਟ ਹੈ ਬਲਕਿ 110 ਦਾ ਘੱਟ ਹੈ ਬਦਲ ਗਏ ਨੇ ਹੁਣ ਆ ਕੇ ਫੌਰੀ ਬਦਲ ਗਿਆ ਜੂੰ ਹੀ ਦਾਲ ਚੌਲ ਵੇਖੇ ਨੇ ਤੇ ਲੰਮਾ ਪੈ ਗਿਆ ਦਾਲ ਚੌਲ ਤੇ ਪੰਜ ਸ਼ਾਦਰ ਦੀ ਫਰਮਾਇਸ਼ ਤੇ ਪੱਕੇ ਨੇ ਹਾਂ ਮਿਰਜ਼ਾ ਸਾਹਿਬ ਨੇ ਕਿਹਾ ਜੀ ਮੇਰੇ ਲਈ ਦੇਸੀ ਕੁੱਕੜ ਤੇ ਮੇਰੇ ਵਾਸਤੇ ਦੇਸੀ ਕੁੱਕੜ ਆ ਗਿਆ ਦੇਸੀ ਕੁੱਕੜ ਐ ਵੇਖੋ ਹੀ ਚੜਾਤਾ ਸੀ ਐ ਵੇਖੋ ਨਾ ਮਾਸ਼ਾਅੱਲਾ ਕੱਲ ਤੱਕ ਪੱਕ ਜਾਏਗਾ ਲੈ ਤੁਸੀਂ ਜ਼ਫਰੀ ਸਾਹਿਬ ਇਹਨੂੰ ਗਲਣ ਤੇ ਟਾਈਮ ਲੱਗਦਾ ਇੰਨਾ ਪਤਾ ਮੈਂ ਰਾਤ ਨੂੰ ਫਿਰ ਇੱਥੇ ਮੱਛਰਾਂ ਨਾਲ ਮੀਟਿੰਗ ਕਰਾਂਗਾ ਜ਼ਫਰੀ ਸਾਹਿਬ ਇਹ ਭਾਵੇਂ ਸਾਲ ਪੂਰਾ ਪੱਕੇ ਤੁਸੀਂ ਇੱਥੇ ਹੀ ਹੋ ਮੈਂ ਇੱਥੇ ਹੀ ਆ ਤੁਹਾਨੂੰ ਕਸਮ ਮਿਰਜ਼ਾ ਸਾਹਿਬ ਨੂੰ ਵੇਖ ਕੇ ਲੱਗਦਾ ਕਿ ਦੇਸੀ ਕੁੱਕੜ ਵਾਲਾ
पेंडू बंदा है तू खालस चीजा खान मूरी तोड़ी धोती खाधी गाजरां धोतियां खाधियां सब्जी लगी वेखी सब्जियां वेखियां ने जो भी तू सब्जियां वेखी ओदो ही तेरे चेहरे ते रौनक आई है खूबसूरत खूबसूरत क्या बात इसी मुर्गी ते मेरे वास्ते लेकिन ए वे के मैं दाल चावल भी पहले खावांगा इसी मुर्गी ताडे वास्ते तुहानू डॉक्टर ने दसी लेकिन बाद फिर असि लसन का तड़का उत्ते सुटा गे सुबहान अल्लाह ज़फरी खान साहब जी ते मिर्ज़ा साहब फिर अजकल की हो रहा है मतलब कोई शो वगैरह कर रहे हो की कर रहे हो अजकल जी अजकल शो साड़ा हो रहा है सुनो टीवी ते मस्ती है वो ते बंद नहीं हो गया बंद होया लेकिन थोड़े अरसे वास्ते उधर देखो जी वो दाल जिहड़ी असीं हल्की आंच ते रखी है ताकि जरा वो चिकन ते दाल जिहड़ा नो आपस च मिक्स हो जाए ए कुकर दे उत्ते तुहाडा देसी मुर्गा है जिवें सीटी बोलेगी पकेगा ते इधरों ने पकना है ते इधरों कड़म ਜੇਬ ਚ ਤੱਕ ਘਰ ਲੈ ਜਾਣਾ ਨਹੀਂ ਹੁਣ ਸੀਟੀ ਵਜੇ ਤੇ ਕਿਤੇ ਗੱਡੀ ਨਾ ਡੁਰ ਪਵੇ ਮੈਨੂੰ ਭੁੱਖ ਲੱਗ ਗਈ ਹੈ ਨਾ ਤੇ ਇਹ ਮੈਨੂੰ ਲੱਗਦਾ ਹੈ ਇੰਨਾ ਹੋਰ ਪਕਾਣਾ ਪੈਣਾ ਤੇ ਇਹ ਜੇ ਬਹੁਤ ਲੱਗੀ ਹੈ ਨਾਲ ਹੀ ਪਿੰਡ ਚ ਤੰਦੂਰ ਹੈ ਉੱਥੇ 2 ਮਿੰਟ ਬਹਿ ਕੇ ਰੋਟੀ ਖਾ ਕੇ ਆਇਓ ਅੱਛਾ ਪੰਜ ਸਾਹਿਬ ਮੈਂ ਪੁੱਛਣਾ ਚਾਹ ਰਿਹਾ ਸੀ ਕਿ ਬੜੇ ਸਾਡੇ ਜਿਹੜੇ ਫਟਕਾਰ ਨੇ ਥੀਏਟਰ ਦੇ ਉਹ ਹੈ ਚੜ੍ਹਦੇ ਪੰਜਾਬ ਦੀਆਂ ਸਰਦਾਰ ਭਰਾਵਾਂ ਦੀਆਂ ਫਿਲਮਾਂ ਕਰਨਗੇ ਤੁਸੀਂ ਕੋਈ ਫਿਲਮ ਕਰਕੇ ਆਏ ਹਾਂਜੀ ਮੈਂ ਮਾਸ਼ਾਅੱਲਾ 3 ਫਿਲਮਾਂ ਕਰਕੇ ਆਇਆ ਤੇ ਚੌਥੀ ਹੁਣ ਦਸੰਬਰ 'ਚ ਜਾਣਾ ਹੈ ਅੱਛਾ ਜੀ ਹਾਂਜੀ नसीब भाजी ने डायरेक्टर ने उन्होंने फिल्मा दे बड़ा ही अच्छा उथे लगता काम करके अपनी चढ़दे पंजाब दी फिल्म सी अपना चल मेरा पोत पार्ट 3 अच्छा ओ मैं कीती सी इत्थे पाकिस्तान च तुसी कीती पाकिस्तान दे विच कीती सी लेकिन ओ सारे साडे मतलब सिख भरावां दे नाल ही सी अच्छा ते ओदे विच मैनूं जिहड़ा ना लैपट दा रोल दित्ता सी उहनां ने देसी मुर्गे दी फरमाइश कीती पंज छे बहुत टाइम लै रहे साडी गल पिछे रह गई के मिर्ज़ा साहब तुसी ना फील्ड च मशहूर हैगे हो के बड़े लवर टाइप हो या बड़े आशिक मिजाज हो कल्ले नहीं अजकल केड़ी फील्ड दी ऐसी लड़की है या केड़ी ऐसी स्टार है के जेड़ी तानू लगदा है कि यार मैनू पसंद है या अच्छी अच्छा काम करदी है अच्छी आर्टिस्ट है या तुहाडे नाल ओदा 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 बिहेव ओदा ओदा ताल्लुक तुहाडे नाल अच्छा है कि या तुहाडी रिस्पेक्ट करदी इज्जत करदी मैं इन्ने हवाले इस करके देते ने कि क्योंकि तुसी घर भी जाणा है जान जोगा तो छड्डिया ने चलो दसो जी केड़े घर मतलब केड़े ਕੋਈ ਕਰ ਨਹੀਂ ਮਤਲਬ ਕਿਹੜੀ ਅੱਜ ਕੱਲ ਐਸੀ ਆਰਟਿਸਟ ਹੈ ਜਿਹੜੀ ਤੁਹਾਨੂੰ ਲੱਗਦਾ ਦੇਖੋ ਜੀ ਆਰਟਿਸਟ ਤੇ ਕਾਫੀ ਨੇ ਲੇਕਿਨ ਇੱਕ ਦੌਰ ਹੁੰਦਾ ਸੀ ਯਾਰ ਇੱਥੇ ਮੈਨੂੰ ਮੈਂ ਜਿਹੜਾ ਨਹੀਂ ਨਹੀਂ ਮਿਸਟਰ ਸਾਹਿਬ ਨਹੀਂ ਮੈਨੂੰ ਖੁਦਾ ਦੇ ਮੈਨੂੰ ਤੁਸੀਂ ਗਰਾਊਂਡ 'ਚ ਕਿਤੇ ਉੱਥੇ ਜਾਣਾ ਚਾਦਰ ਵੀ ਸੌ ਜਾਣਾ ਨਹੀਂ ਚਾਦਰ ਰੋਟੀ ਖਾਣੀ ਨਹੀਂ ਕਿਹੜੀ ਐਸੀ ਜਿਹੜੀ ਤੁਹਾਨੂੰ ਪਸੰਦ ਹੈ ਯਾਰ ਦੱਸੋ ਮੇਰੇ ਤੇ ਗੱਲ ਕਰ ਰਿਹਾ ਮੈਨੂੰ ਪੁੱਛ ਰਿਹਾ ਹੈ ਜੀ ਆ ਦੇਖ ਐਡੀ ਪਿਆਰੀ ਸ਼ਰਟ ਪਾਈ ਹੈ ਗੋਰਾ ਰੰਗ ਹੈ ਮਾਸ਼ਾਅੱਲਾ ਹੀਰੋ ਟਾਈਪ ਬਲਕਿ ਹੈ ਹੀਰੋ ਹੈ ਹਾਂਜੀ ਜਿਹਦੇ ਪਿੱਛੇ ਇਸ ਵੇਲੇ ਹਰ ਕੁੜੀ ਇਹਦੇ ਪਿੱਛੇ ਡਰਾਮੇ ਦੇ ਮੈਂ ਕੀ ਤੇ ਇਹੋ ਜਿਹਾ ਸਵਾਲ ਆਪਣੇ ਤੇ ਨਹੀਂ ਪਾਉਂਦੇ ਆ ਮੇਰੇ ਤੇ ਪਾ ਰਹੇ ਆ ਕੈਸਾ ਚਲਾ ਕੇ ਨਹੀਂ ਗੱਲ ਚਲਾਕੀ ਦੀ ਨਹੀਂ ਇਹ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੇਰਾ ਸ਼ੁਕਰ ਅਲਹਮਦੁਲਿਲਾ ਮੈਂ ਐਸਾ ਹੂੰ ਹੀ ਨਹੀਂ ਮੇਰਾ ਜ਼ਿਆਦਾਤਰ ਫੋਕਸ ਮੇਰੇ ਕੰਮ ਤੇ ਹੁੰਦਾ ਠੀਕ ਹੈ ਨਾ
ਮੈਂ ਤੁਹਾਡੇ ਕੋਲ ਜਿਹੜਾ ਸਵਾਲ ਕਿਤੇ ਉਹ ਵੀ ਕੰਮ ਹੀ ਹੁੰਦਾ ਹੈ ਉਹ ਕੋ ਘੜਾਮ ਘੜਾਮ ਨਹੀਂ ਹੁੰਦਾ ਤੁਸੀਂ ਮੇਰੇ ਤੇ ਨਾ ਪਾਓ ਤੁਸੀਂ ਆਪਣੀ ਮੈਨੂੰ ਦੱਸੋ ਕਿ ਵੀ ਕਿਹੜੀ ਐਸੀ ਹੀਰੋਇਨ ਹੈ ਜਾਂ ਕਿਹੜੀ ਐਸੀ ਸਟਾਰ ਹੈ ਜਿਹੜੀ ਤੁਹਾਨੂੰ ਅੱਛੀ ਲੱਗਦੀ ਹੈ ਇਹਦੇ ਚ ਕੋਈ ਗਲਤ ਗੱਲ ਤੇ ਨਹੀਂ ਨਾ ਕਿਉਂ ਮਿਲਦਾ ਇੱਕ ਦਾ ਮੈਂ ਗਵਾ ਵਾਂ ਕਿਹੜੀ ਦਾ ਫੈਸਲਾਬਾਦ ਡਰਾਮਾ ਕਰ ਰਿਹਾ ਕਹਿੰਦੇ ਆ ਕੁੜੀ ਮੈਨੂੰ ਬੜੀ ਚੰਗੀ ਲੱਗਦੀ ਮੈਂ ਕਿਹਾ ਜਾ ਕੇ ਉਹਨੂੰ ਆਈ ਲਵ ਯੂ ਕਹਿ ਦੇ ਉਹ ਤੇ ਜਾ ਕੇ ਖਲੋਤੇ ਨੇ ਹੁਣ ਕਹਿੰਦੇ ਨੇ ਮੈਂ ਆਪਸੇ ਇੱਕ ਬਾਤ ਕਰਨਾ ਚਾਹਤਾ ਹੂੰ ਕਹਿੰਦੀ ਹੈ ਜੀ ਅੰਕਲ चावल मिर्जा साहब बुकल मारी कोल बह के फूकनी नाल असीं फूका मारनी आ मैं कहा जिहड़ा अग बालेगा ना ओनू मैं एक पैसा दवांगा यकीन करो तो मैं रज के फूका मारनी अग बाल देनी ते नानी ने खुश होना हाय हाय एक बचपन याद आ गया देखो पुराना कल्चर पिंड दा इंज मां जी ने पकांदिया होना यही हुंदा सी गैस ते तानू एक गल दा पता है तानू एक गल दा पता है ओ केड़ी कि ए जिवें तुसी बैठे हो ना हां ए होर 5-7 दिन ने फिर इंज ही बैठना है सी हां जिवें दा मौसम हो गया हां क्या बात है इंज दा फ्री साहब दाल मेरी रेडी हो गई है लसन का तड़का सुटना सिर्फ मिर्जा साहब की देर मैं एक मजेदार वाक्य याद कराना ਸ਼ਾਇਦ ਜ਼ਫਰੀ ਨੂੰ ਯਾਦ ਆ ਜਾ ਸ਼ਕਲ ਦਾ ਉਸਦਾ ਉਹ ਪਾਵੇਂ ਵਾਲਾ ਵਾਕਿਆ ਜ਼ਰਾ ਤੈਨੂੰ ਕਸਮ ਹੈ ਸੁਣਾਣਾ ਜ਼ਰੂਰ ਯਾਰ ਇਹ ਨਾ ਮੈਂ ਇੱਕ ਦੋ ਵਾਰੀ ਇੱਕ ਇੰਟਰਵਿਊ ਸੁਣਾਇਆ ਹੋਇਆ ਵਾਕਿਆ ਲੇਕਿਨ ਵਾਕਈ ਬੜਾ ਮਜ਼ੇਦਾਰ ਅਸੀਂ ਨਾਲ ਹਮਰਾ ਤੋਂ ਸਟਰਗਲ ਕਰਕੇ ਤੇ ਲਕਸ਼ਮੀ ਚੌਕ ਜਾਂਦੇ ਜੀ ਕਾਫੀ ਮੁੰਡੇ ਦਰੀਸ਼ ਜੀਵਾ ਸ਼ਹਿਜ਼ਾਦ ਜ਼ੈਦੀ ਮੈਂ ਹੋਰ ਕਾਫੀ ਮੁੰਡੇ 8-10 ਮੁੰਡੇ ਜੀ ਜੀ ਬਿਲਕੁਲ ਤੇ ਸਾਰਿਆਂ ਕੋਲ ਪੈਸੇ ਇਕੱਠੇ ਕੀਤੇ ਤੇ ਕੋਈ ਐਵੇਂ 15-20 ਰੁਪਏ ਬਣੇ ਕਿਸੇ ਕੋਲ 2 ਰੁਪਏ 5 ਰੁਪਏ 7 ਰੁਪਏ ਹਾਏ ਹਾਏ ਉੱਥੇ ਨਾ ਰਾਇਲ ਪਾਰਕ ਜਦੋਂ ਤੁਸੀਂ ਨਿਕਲਦੇ ਹੋ ਨਾ ਲਕਸ਼ਮੀ ਚੌਕ ਦੇ ਕੋਲੋ ਜਿਹੜਾ ਰਾਇਲ ਪਾਰਕ ਦਾ ਰੋਡ ਜੀ ਜੀ ਉਹ ਤੁਸੀਂ ਜੇ ਨਿਕਲਦੇ ਹੋ ਨਾ ਤੇ ਇੱਧਰ ਨੂੰ ਜਾਂਦੇ ਨਾ ਟੀਵੀ ਸਟੇਸ਼ਨ ਤੇ ਨੁੱਕਰ ਤੇ ਇੱਕ ਦਰਖਤ ਦੇ ਥੱਲੇ ਛੋਟੇ ਪਾਵੇ ਲਾ ਕੇ ਬੈਠੇ ਨੇ ਵੱਡਾ ਸਾਰਾ ਦੇਖ ਜੀ ਬਿਲਕੁਲ ਅਸੀਂ ਹੁਣ ਉਹਦੇ ਕੋਲ ਚਲੇ ਗਏ ਉਹਨੂੰ ਜਾ ਕੇ ਅਸੀਂ ਨਾਨ ਪਹਿਲੇ ਅਸੀਂ ਕੋਈ 27 ਕੋ ਲੈ ਲੈਣਾ ਉਹਦੇ ਕੋਲ ਵੀ ਜਿੰਨਾ ਵੀ ਸ਼ੋਰ ਹੋਇਆ ਡਬੋ ਡਬੋ ਕੇ ਖਾ ਲਾ 8-9 ਮੁੰਡੇ शोरबा पाता दूजे नूं भेजिया तीजे नूं भेजिया तिन्ने एक एक बारी पा के आ गए नान फिर 5 कु बच गए हुण मैनूं कहिण तू जा मैं कहिंदी तू जाओ कवे तू जाओ कवे तू जा कवे तू जा ते मैं कहिंदा यार मैं नहीं जाणा वी 5-5 रुपए दा ते असीं सालन लिया ओह वी छोटे पावे ते अगों मैं कहिंदा हुण उहदे कोल एक एक बारी दो वारी गरेबी भी लै आए ते रहिण दिओ मैं कहिंदा ओए नाना दा की करिए मैं कहिंदा जवान आदमी हैगे जो रुखा खा लैणे ऐ उहने फड़िया अद्धा उहनूं दित्ता अद्धा उहनूं दित्ता कोई 4-5 ना ते आखरी आखरी बुरकी नाना दी असीं ला रहे आ ते उह पावे वाली जो उधरों आवाज़ आई अच्छा हुण टाइम है सुबह 3:30-4 दा सुबह दा ते उधरों पावे वाले दी आवाज़ आई कहिंदा यार सालन होर लैणा जे लै लो नहीं ते मैं रोड़न लगा जे यार असीं सारे एक दूजे वल वेखण लग पए यार असीं रुखे नान खा लैणे अपने को अच्छा खाली देसी मुर्गा या एक दो आलू पा ला जे दिल करे ते मेनू नहीं कुतरा आलू इन्हां पा ले मैं अपने भैणा भरावां दसदा जावां अच्छा पंच शाहजब ਤੁਹਾਡਾ ਇੱਕ ਬੇਟਾ ਜਿਹੜਾ ਉਹ ਮਾਸ਼ਾਅੱਲਾ ਆਰਮੀ ਚ ਵੀ ਹੈ ਹਾਂਜੀ 에ਅਰ ਫੋਰਸ ਚ ਵਾਹ ਮਾਸ਼ਾਅੱਲਾ
सोहनी वर्दी पाई है, सोहना जवान। मतलब मैं अपने भैणा भरावां नूं इसलिए दस रहा कि शुक्र अलहमदुलिल्लाह के साडे आर्टिस्ट जिहड़े ने, साडे जिहड़े एक्टर ने, ਉਹਨਾਂ ਦੇ ਬੱਚੇ ਅੱਛੀ ਜਗ੍ਹਾ ਤੇ ਸ਼ੁਕਰ ਨੇ ਲੱਗ ਰਹੇ ਨੇ। ਅੱਲਾਹ ਪਾਕ, ਮੈਂ ਕਹਿੰਦਾ ਕਿ ਫਨਕਾਰਾਂ ਤੋਂ ਇਲਾਵਾ ਵੀ ਜਿੱਥੇ ਜਿੱਥੇ ਵੀ ਕੋਈ ਜਿਨ੍ਹਾਂ ਦੇ ਬੱਚੇ ਨੇ ਉਹ ਅੱਲਾਹ ਕਰੇ ਚੰਗਾ ਪੜ੍ਹਨ ਤੇ ਚੰਗਾ ਕੰਮ ਕਰਨ। ਤੇ ਤੁਸੀਂ ਮੇਰੇ ਸਭ ਸੁਣਿਆ, ਮੈਂ ਸਰ ਮੈਂ ਵੀ ਮਤਲਬ ਜਿਹੜਾ ਨਾ, ਤੁਹਾਡੇ ਬੱਚੇ ਕਿੰਨੇ ਨੇ? ਮੇਰੇ ਮਾਸ਼ਾਅੱਲਾ ਚਾਰ ਬੱਚੇ ਨੇ। ਚਾਰ ਬੇਟੇ ਨੇ? ਚਾਰੇ ਆ ਬੇਟੇ ਨੇ ਤੇ ਬਸ ਅੱਲਾਹ ਦਾ ਸ਼ੁਕਰ ਅਲਹਮਦੁਲਿਲਾ। ਨਹੀਂ ਕੋਈ ਪੜ੍ਹ ਰਹੇ ਨੇ ਜਾਂ ਕੋਈ ਸ਼ੌਪ ਹੈ ਜਾਂ ਕੋਈ ਮਜ਼ਦੂਰੀ ਜਾਂ ਕੋਈ ਕੋਰਸ ਕਰ ਰਹੇ ਨੇ ਕੋਈ ਕੁਛ? ਤੁਸੀਂ ਅਗਰ ਦੱਸਣਾ ਚਾਹੋ ਤੇ, ਅਦਰਵਾਈਜ਼ ਕੋਈ ਐਸੀ ਗੱਲ ਨਹੀਂ। ਸ਼ੌਪ ਨਹੀਂ ਹੈ ਲੇਕਿਨ ਮਜ਼ਦੂਰੀਆਂ ਕਰਦੇ ਪਏ ਨੇ, ਕੁਛ ਲੋਕ ਕੋਈ ਲੱਭ ਰਹੇ ਨੇ, ਕੋਈ ਨੌਕਰੀ ਦੀ ਤਲਾਸ਼ ਦੇ ਵਿੱਚ ਨੇ। ਵਾਹ, ਤੇ ਨਹੀਂ ਜੇ ਫਿਰ ਮਿਲਣੀ ਨੌਕਰੀ। ਲੇਕਿਨ ਤੁਸੀਂ ਮਤਲਬ ਸਾਡੇ ਇਸ ਖਾਣੇ ਦੇ ਜਾਂ ਇਸ ਸਾਡੀ ਗੱਪ ਸ਼ੱਪ ਦੇ ਜਾਂ ਜ਼ਫਰੀ ਖਾਨ ZKP ਦੇ ਜਿਹੜੇ ਚੈਨਲ ਹੈ ਉਹਦੇ ਥਰੂ ਅਗਰ ਤੁਸੀਂ ਕਿਸੇ ਨੂੰ ਕੁਛ ਕਹਿਣਾ ਚਾਹੋ, ਤੁਸੀਂ ਕਹਿ ਸਕਦੇ ਹੋ। ਨੋ ਪ੍ਰੋਬਲਮ ਸਰ, ਆਜ਼ਾਦ ਮੀਡੀਆ ਤੁਹਾਡਾ, ਤੁਸੀਂ ਆਪਣੇ ਦਿਲ ਦੀ ਗੱਲ ਆਪਣੀ ਗਵਰਨਮੈਂਟ ਤੱਕ ਪਹੁੰਚਾ ਸਕਦੇ ਹੋ, ਆਪਣੇ ਪ੍ਰੋਡਿਊਸਰਾਂ ਤੱਕ ਪਹੁੰਚਾ ਸਕਦੇ ਹੋ, ਆਪਣੇ ਘਰ ਦੇ ਮਾਲਕ ਮਕਾਨ ਤੱਕ ਪਹੁੰਚਾ ਸਕਦੇ ਹੋ। ਤੇ ਭਾਬੀ ਤੇ ਮੈਂ ਛੱਡ ਗਈ ਤੁਹਾਨੂੰ, ਸੋਰੀ, ਮੇਰਾ ਕਹਿੰਦਾ ਕਿ ਭਾਬੀ ਤੇ ਪੇਕੇ ਗਈ ਨਾ। ਮੈਂ ਇਹ ਚਾਹ ਰਿਹਾ ਕਿ ਮਤਲਬ ਜਿਵੇਂ ਸਾਡੇ ਵਰਗੇ ਹਜ਼ਾਰ ਲੋਕ ਨੇ ਜਿਹੜੇ ਕਿ ਇਸ ਚੀਜ਼ ਦੇ ਮੁਸ਼ਤਕ ਵੀ ਨੇ, ਮਤਲਬ ਅਸੀਂ ਇੰਨੀ ਸਰਵਿਸ ਕੀਤੀ ਹੈ ਸ਼ੋਬੇਸ ਦੇ ਵਿੱਚ, ਫਿਲਮ, ਟੀਵੀ, ਸਟੇਜ, ਅਤੇ ਮਤਲਬ ਹੁਣ ਤੱਕ ਆਪਣਾ ਘਰ ਨਹੀਂ ਹੈ। ਅਤੇ ਆਪਣੇ ਕੋਈ ਵੀ ਐਸਾ ਸਿਰਫ ਐਡ ਡਰਾਮੇ ਦਾ ਹੁਣ ਤੱਕ ਜਿਹੜਾ ਜਿਵੇਂ ਇੱਕ ਜ਼ਿੰਦਗੀ ਦਾ ਬੋਨਸ ਜਿਹਾ ਲੈ ਰਹੇ ਹਾਂ, ਲੇਕਿਨ ਆਪਣਾ ਘਰ ਨਹੀਂ ਹੈ, ਆਪਣੀ ਛੱਤ ਨਹੀਂ ਹੈ, ਕਦੀ ਸੀ, ਲੇਕਿਨ ਦਿਲ ਕਰਦਾ ਹੈ, ਖਵਾਹਿਸ਼ ਹੈ ਕਿ ਆਪਣਾ ਘਰ ਹੋਵੇ, ਬੱਚਿਆਂ ਦੀ ਅੱਛੀ ਨੌਕਰੀ ਮਿਲ ਜਾਵੇ ਅਤੇ ਆਪਣੀ ਜਿਹੜੀ ਜ਼ਿੰਦਗੀ ਹੈ ਨਾ ਖੁਸ਼ਗਵਾਰ ਗੁਜ਼ਾਰ ਸਕੀਏ। ਲੇਕਿਨ ਸਾਡੇ ਵਰਗੇ ਹਜ਼ਾਰਾਂ ਲੋਕ ਨੇ, ਅਸੀਂ ਆਪਣੇ ਨਹੀਂ ਕਹਿੰਦੇ, ਅਸੀਂ ਉਹਨਾਂ ਦਾ ਵੀ ਕਹਿੰਦੇ ਹਾਂ ਕਿ ਗੌਰਮੈਂਟ ਨੂੰ ਕੋਈ ਐਸਾ ਹੋਣਾ ਚਾਹੀਦਾ, ਕੋਈ ਟਾਊਨ ਬਣਾਇਆ, ਕੋਈ ਆਸ਼ਿਆਨਾ ਸਕੀਮ ਜਿਵੇਂ ਬਣਾਈਏ ਜਾਂ ਕੋਈ ਐਸਾ। ਨਹੀਂ ਉਹ ਤੇ ਫਿਰ ਆਪਣਾ ਐਕਟਰਾਂ ਦਾ ਤੇ ਕੋਟਾ ਕਿਸੇ ਸ਼ੋਬੇ ਚ ਨਹੀਂ ਜੀ ਹੈਗਾ ਸਾਡੇ ਮੁਲਕ ਚ। ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਯਾਨੀ ਕਿ ਉੱਥੇ ਦੀ ਜਿਹੜੀ ਉਹ ਕੀ ਕਹਿੰਦੇ ਹੁੰਦੇ ਭਾਵੇਂ ਨੈਸ਼ਨੈਲਿਟੀ ਲੈਣੀ ਹੋਵੇ, ਤੇ ਕੈਨੇਡਾ ਦੇ ਵਿੱਚ ਅਗਰ ਤੁਸੀਂ ਨੈਸ਼ਨੈਲਿਟੀ ਲੈਣੀ ਹੋਵੇ ਤੇ ਉੱਥੇ ਐਕਟਰਾਂ ਦਾ ਇੱਕ ਕੋਟਾ ਹੈ। ਹਾਂਜੀ ਬਿਲਕੁਲ, ਆਰਟਿਸਟਾਂ ਦਾ ਇੱਕ ਕੋਟਾ ਹੈ, ਭਾਵੇਂ ਕੋਟਾ ਮੀਨ ਕਿ ਉਹਨਾਂ ਦੀ ਜਗ੍ਹਾ ਜੀ, ਉਹਨਾਂ ਦਾ ਹੱਕ ਹੈ ਬਿਲਕੁਲ ਕਿ ਤੁਸੀਂ ਉਹ ਉੱਥੇ ਆ ਸਕਦੇ ਨੇ। ਇਹ ਗੱਲ ਮੈਨੂੰ ਮਨਿੰਦਰ ਗਿੱਲ ਨੇ ਦੱਸੀ ਸੀ ਕਿ ਮੈਨੂੰ ਉਹਨੇ ਕਿਹਾ ਸੀ ਭਾਜੀ ਤੁਸੀਂ ਨਾ ਸਾਰੇ ਘਰਦਿਆਂ ਦੇ ਪਾਸਪੋਰਟ ਭੇਜੋ ਤੇ ਤੁਹਾਡੇ ਇੱਥੇ ਦੇ ਪੱਕੇ ਨੈਸ਼ਨਲ ਵੀਜ਼ੇ ਲਵਾਈਏ। ਤੇ ਮੈਂ ਕਿਹਾ ਯਾਰ ਲੱਗ ਜਾਣਗੇ, ਕਹਿੰਦਾ ਭਾਵੇਂ ਉਹ ਇਸ ਕਰਕੇ ਕਿ ਆਰਟਿਸਟਾਂ ਦਾ ਕੋਟਾ ਹੈਗਾ ਇੱਥੇ। ਯਾਰ ਕੈਨੇਡਾ 'ਚ ਜੇ ਸਾਨੂੰ ਕਹਿ ਰਹੇ ਨੇ ਕਿ ਆ ਕੇ ਰਹਿ ਲਓ, ਤੇ ਇੱਥੇ ਮਿਰਜ਼ਾ ਸਾਹਿਬ ਨੇ, ਹੋਰ ਸਾਡੇ ਕਈ ਭਰਾ ਨੇ ਕਿ ਜਿਹਨਾਂ ਦੇ ਮਤਲਬ ਹਾਲੀ ਵਿਚਾਰਿਆਂ ਦੇ ਘਰ ਨਹੀਂ ਹੈਗੇ, ਅੱਲਾਹ ਦੀ ਜ਼ਾਤ ਕਰੇ ਤੇ ਉਹਨਾਂ ਦੇ ਘਰ ਬਣ ਜਾਣ। ਤੇ ਜੇ ਕੋਈ ਗਵਰਨਮੈਂਟ ਦਾ ਕੋਈ ਅਦਾਰਾ, ਕੋਈ ਬੰਦਾ ਅਗਰ ਸਾਡੀ ਗੱਲ ਸੁਣ ਰਿਹਾ, ਉਹ ਮੈਂ ਕਹਿੰਦਾ ਕਿ ਕੋਈ ਤੇ ਇੱਕ ਬੰਦਾ ਆਵਾਜ਼ ਉਠਾਏ ਫਨਕਾਰਾਂ ਵਾਸਤੇ ਵੀ ਜਿਹੜੇ ਵਾਕਈ ਮੁਸਤਹਿਕ ਨੇ। ਬਿਲਕੁਲ ਬਿਲਕੁਲ, ਵਾਕਈ ਮੁਸਤਹਿਕ ਨੇ, ਉਹਨਾਂ ਨੂੰ ਭਾਵੇਂ ਤੁਸੀਂ ਉਹ ਕੀ ਕਹਿੰਦੇ ਹੁੰਦੇ ਨੇ ਠੋਕਰ ਲੰਘ ਕੇ ਕਿਤੇ ਮਾੜੀ ਜਿਹੀ ਕਲੋਨੀ ਬਣਾ ਦਿਓ, ਸਸਤੇ ਪਲਾਟ ਦੇ ਦਿਓ ਕਿ ਚਲੋ ਆਪਣੇ ਬੈਂਕ ਚੋਂ ਦੀ ਮਾੜੀ ਜਿਹੀ ਕਿਸ਼ਤ ਜਮਾ ਕਰਾ ਕੇ ਉਹਨਾਂ ਦੇ ਘਰ ਬਣ ਜਾਵੇ। ਤੁਸੀਂ ਕੀ ਕਹਿੰਦੇ ਹੋ? ਗੱਲ ਤੁਸੀਂ ਕੀਤੀ ਹੈ, ਗਵਰਨਮੈਂਟ ਅਗਰ ਐਸਾ ਕਰੇ ਕਿ ਪੰਜ ਪੰਜ ਸੱਤ ਸੱਤ ਦਸ ਦਸ ਮਰਲੇ ਦੇ ਪਲਾਟ ਜਿਹੜੇ ਨੇ ਉਹ ਘਰ ਬਣਾ ਕੇ ਨਾ ਦੇਣ, ਉਹ ਪਲਾਟ ਆਰਟਿਸਟਾਂ ਨੂੰ ਦੇਣ, ਆਰਟਿਸਟ ਜਿਹੜਾ ਕਿਰਾਏ ਤੇ ਰਹਿੰਦੇ ਨੇ ਉਹ ਥੀਏਟਰ ਇੰਡਸਟਰੀ ਨੂੰ ਕਿਉਂ ਨੀ ਕੁਛ ਮਿਲ ਰਿਹਾ? ਇਹਨਾਂ ਤੇ ਸਿਰਫ ਛਾਪੇ ਹੀ ਪੈਂਦੇ ਨੇ। ਥੀਏਟਰ ਨੂੰ ਇੰਡਸਟਰੀ ਅੱਜ ਤੱਕ ਮੰਨਿਆ ਹੀ ਨਹੀਂ, ਮੰਨਿਆ ਹੀ ਨਹੀਂ ਕਿਸੇ ਨੇ। ਲੋ ਜੀ ਭੈਣ ਭਰਾਓ, ਅਸੀਂ ਜਰਾ ਕੁੱਕਰ ਚੈੱਕ ਕਰਾਂਗੇ, ਅਸੀਂ ਕਾਫੀ ਦੇਰ ਇਹਨੂੰ ਜਾਮ ਕਰ ਦਿੱਤਾ ਸੀ। ਮਾਮਾ ਲਓ ਉਸਤਾਦ ਜੀ, ਤੁਸੀਂ ਉਹ ਕਰੋ, ਇਹ ਜੀ ਸਾਡਾ ਦੇਸੀ ਮੁਰਗਾ, ਇਹ ਮੈਨੂੰ ਨਾ ਉਹ ਲਿਆ ਕੇ ਦਿਓ, ਇਹ ਪੌਣੀ ਅਤੇ ਕੋਈ ਚੀਜ਼ ਜਿਹ 'ਚ ਮੈਂ ਯਖਨੀ ਕੱਢਣੀ ਜ਼ਰਾ। ਇਹ ਜੀ ਅਸੀਂ ਜ਼ਰਾ ਯਖਨੀ ਕੱਢ ਲਈਏ ਥੋੜ੍ਹੀ ਜੀ ਦੇਸੀ ਮੁਰਗੇ ਦੀ।
ਇਹ ਮੈਂ ਨਾ ਆਪਣਾ ਮਿਰਜ਼ਾ ਸਾਹਿਬ ਤੁਹਾਡੇ ਲਈ ਇਹ ਉਹ ਰਸਮਿਸਾ ਜਿਹਾ ਬਣਾਵਾਂਗਾ ਜੀ ਜੀ ਰਸਮਿਸਾ ਜਿਹਾ ਸਰਗੜਾ ਹਾਂ ਬਿਹਤਰੀਨ ਆ ਮੈਂ ਕਹਿੰਦਾ ਫਿਰ ਮਿਰਜ਼ਾ ਸਾਹਿਬ ਨੂੰ ਅੱਜ ਅਸੀਂ ਖੁਰਾਕ ਹੀ ਖਵਾਈਏ ਅੱਲਾ ਖੈਰ ਬਿਸਮਿਲਲਾ ਮਾਦਰਾ ਸੀ ਕਿਉਂਕਿ ਯਖਨੀ ਸੀ ਪਹਿਲੇ ਇਧਰ ਥੋੜਾ ਜਿਹਾ ਅਸੀਂ ਮਸਾਲਾ ਪਾਇਆ ਮਿੱਤਰ ਸਾਹਿਬ ਤੁਸੀਂ ਨਾ ਹੱਥ ਲਾਓ ਅਸੀਂ ਖਾਣਾ ਤੇ ਮੈਂ ਕੰਨ ਚ ਪਾਉਣਾ ਕਮਾਲ ਵਾਲੀ ਗੱਲ ਵੀ ਸੌਰੀ ਮੈਂ ਵੀ ਨਾਲ ਖਾਣਾ ਯਾਰ ਵੇਖੋ ਯਾਰ ਏਡੀ ਨਾ ਮੈਨੂੰ ਸ਼ਾਸਤ ਬੈਡਾ ਨਾ ਕਰ ਯਾਰ ਯਾਰ ਠੀਕ ਹੈ ਕਿ ਨਹੀਂ ਤੁਹਾਡਾ ਦਿਲ ਲੱਗੀ ਕਰੀ ਦੀ ਉੱਥੇ ਤੋਂ ਮੇਰੇ ਨਾਲ ਇੰਜ ਆਇਆ ਵੀ ਜਿਵੇਂ ਮੈਨੂੰ ਸਾਲ ਬਾਅਦ ਮਿਲੇ ਆ ਹਾਂਜੀ ਇੱਥੇ ਆ ਕੇ ਮੈਂ ਫੌਰੀ ਕਰ ਲਾ ਬੋਤਲ ਨਹੀਂ ਪਈ ਬੋਤਲ ਪਈ ਹਾਂ ਲੇਕਿਨ ਉਹਦੇ ਵਿੱਚੋਂ ਅੱਧੀ ਮੇਰੇ ਕੋਲ ਜਦੋਂ ਮੈਂ ਖੋਲੀ ਇਹ ਨਾ ਪਹਿਲੇ ਤੁਸੀਂ ਉਹ ਇੱਕੋ ਘੁੱਟ ਚ ਅੱਧੀ ਪੀ ਗਏ ਅੱਲਾ ਮਾਫੀ ਦੇਵੇ ਵੰਡ ਉਹਨੇ ਹੋਰੇ ਤੁਹਾਨੂੰ ਅੱਧੀ ਤੋਂ ਪਹੁਤੀ ਬੋਤਲ ਜਿਹੜੀ ਪੀਣੀ ਦੱਸੀ ਨਹੀਂ ਮਾਸ਼ਾਅੱਲਾ ਮੈਂ ਨਿਕਲਦੇ ਹੀ 1.5 ਲੀਟਰ ਦੀ ਇਹਨਾਂ ਨੂੰ ਬੋਤਲ ਲੈ ਕੇ ਦਿੱਤੀ ਹੈ ਜੀ ਹਾਂ ਮੈਂ ਇੱਕ ਗਲਾਸ ਪੀਤਾ ਬਾਕੀ ਸਾਰੀ ਇਹਨਾਂ ਪੀਤੀ ਨਹੀਂ ਮੁਕਾਈ ਹੈ ਦੇਖੋ ਜੀ ਪੀਣੇ ਪੀਤੇ ਮੁਕਣੀ ਸੀ ਨਾ ਨਾਲ ਤੁਹਾਨੂੰ ਚਿਪਸ ਨਹੀਂ ਲੈ ਕੇ ਦਿੱਤੀ ਚਿਪਸ ਵੀ ਲੈ ਕੇ ਦਿੱਤੀ ਫੇਰ ਕੀ ਬਾਤ ਔਲਾਦ ਅੰਗਰ ਤੁਹਾਨੂੰ ਰੱਖੇ ਨਹੀਂ ਕਿਉਂ ਨਹੀਂ ਤੁਹਾਡੇ ਬੱਚੇ ਅਸੀਂ ਲਓ ਜੀ ਪੁਦੀਨਾ ਵੀ ਐਸਾ ਖੁਸ਼ਬੂਦਾਰ ਹੈ ਕਿ ਯਕੀਨ ਕਰੋ ਕਿ ਇਹਦੇ ਖੁਸ਼ਬੂ ਨਾਲ ਹੋਰ ਭੁੱਖ ਲੱਗ ਰਹੀ ਹੈ ਪੁਦੀਨਾ ਬਹੁਤ ਆਲਾ ਚੀਜ਼ ਹੈ ਜਿਹਦੀ ਚਟਨੀ ਬਣਨੀ ਹੈ ਅੱਲਾ ਤਾਲਾ ਦੀ ਬੜੀ ਵੱਡੀ ਨਿਮਤ ਹੈ ਬੜੀ ਵੱਡੀ ਨਿਮਤ ਇਹ ਹਰ ਖਾਣੇ ਨਾਲ ਖਾਣਾ ਚਾਹੀਦਾ ਕਿਉਂ ਜ਼ਫਰੀ ਸਾਹਿਬ ਹਾਂਜੀ ਹਾਂਜੀ ਧਨੀਆ ਵੀ ਹੋ ਗਿਆ ਮਾਸ਼ਾਅੱਲਾ ਤੁਸੀਂ ਤੇ ਆਪਣਾ ਲਾਏ ਆ ਇੱਥੇ ਹਾਂਜੀ ਇਹ ਧਨੀਆ ਵੀ ਹੋ ਗਿਆ ਹੈ ਮਿਰਚਾਂ ਵੀ ਦੇਖੋ ਨਾ ਕਿੰਨੀਆਂ ਸੋਹਣੀਆਂ ਨੇ ਔਰ ਮਜ਼ੇਦਾਰ ਖਾਣਾ ਸਾਹ ਪਾਣੀ ਦੀ ਜਿਹੜੀ ਸਬਜ਼ੀ ਹੁੰਦੀ ਹੈ ਨਾ ਉਹਦਾ ਮਜ਼ਾ ਹੀ ਅਸੀਂ ਤੁਹਾਡੀ ਪਰਸਨੈਲਿਟੀ ਹੈ ਤੁਸੀਂ ਬਾਜ਼ਾਰ ਜਾਂਦੇ ਹੋ ਐਵੇਂ ਹੀ ਕਿਸੇ ਬੰਦੇ ਨੇ ਤੁਹਾਨੂੰ 10-20 ਰੁਪਏ ਦੇਤੇ ਹੋ ਨਹੀਂ ਦੇ ਨਹੀਂ ਕੋਈ ਐਸੀ ਗੱਲ ਨਹੀਂ ਖੁਸ਼ੀ ਨਾਲ ਤੇ ਹਜ਼ਾਰਾਂ ਰੁਪਇਆ ਵੀ ਲੋਕਾਂ ਨੇ ਦਿੱਤਾ ਨਹੀਂ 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 ਓਏ ਹੁਣ ਮਾਸ਼ਾਅੱਲਾ ਜਿਵੇਂ ਦੀ ਪੈਂਟ ਸ਼ਰਟ ਹੈ 100 ਤੇ ਦਿੰਦੇ ਹੀ ਹੋਣੇ ਨੇ ਸਾਡਾ ਦੇਸੀ ਮੁਰਗਾ ਇੰਜ ਰੈਡੀ ਹੋ ਗਿਆ ਮਾਮੇ ਦੀ ਦੇਖ ਕੇ ਬਸ ਮੈਂ ਤੇ ਰੈਡੀ ਹੋਣ ਲੱਗਾ ਐ ਜੀ ਆਇਲ ਇੱਕ ਲਹਿਦਾ ਆਇਆ ਮੈਂ ਦਿਆਂਗਾ ਜਬਰੀ ਖਾਨ ਸਾਹਿਬ ਬਹੁਤ ਮਜ਼ਾ ਆਇਆ ਯਕੀਨ ਮੈਨੂੰ ਬੜਾ ਅੱਛਾ ਲੱਗਾ ਕਿ ਚਲੋ ਆਏ ਨੇ ਔਰ ਮੁੱਦਤਾਂ ਬਾਅਦ ਇੱਕ ਯਾਦ ਤਾਜ਼ਾ ਹੋ ਗਈ ਅਸਲ 'ਚ ਪਤਾ ਕੀ ਪਾਇਆ ਮੈਂ ਤੁਹਾਨੂੰ ਸਹੀ ਕਹਿਣਾ ਅਸੀਂ ਹੁਣ ਉੱਥੇ ਥੀਏਟਰ ਤੇ ਜਾਂ ਰਿਕਾਰਡਿੰਗ ਤੇ ਜਾ ਕੇ ਰੋਜ਼ ਇੱਕ ਦੂਜੇ ਨੂੰ ਮਿਲੀਦਾ ਹਾਂ ਇਹ ਇੱਕ ਹੋਰ ਮਜ਼ਾ ਆਏਗਾ ਇਹ ਫਿਰ ਇਹ ਮੈਂ ਕਹਿੰਦਾ ਮਹੀਨੇ 'ਚ ਕਮ ਅਜ਼ ਕਮ ਇੱਕ ਦਿਨ ਐਸਾ ਨਾ ਮੇਰੇ ਵੱਲੋਂ ਭਾਵੇਂ ਤੁਸੀਂ ਰੋਜ਼ ਆ ਜਾਇਆ ਕਰੋ ਮੈਂ ਤੇ ਸਾਰੀ ਭੈਣਾਂ ਭਰਾਵਾਂ ਦੇ ਸਾਹਮਣੇ ਕਹਿੰਦੇ ਮੇਰੇ ਵੱਲੋਂ ਰੋਜ਼ ਆ ਜਾਇਆ ਕਰੋ ਰੋਜ਼ ਆ ਜਾਇਆ ਕਰਾਂਗੇ ਬਸ ਮੈਂ ਪੰਪ ਲੈਣ ਲੱਗਾ ਆਪਣਾ ਅੱਛਾ ਪੰਪ ਇਹ ਜੀ ਜ਼ਰਾ ਅਸੀਂ ਧਨੀਆ ਤੇ ਹਰੀ ਮਿਰਚ ਜਿਹੜੀ ਉਹ ਪਹਿਲੇ ਜ਼ਰਾ ਅਸੀਂ ਐਡ ਕਰ ਰਹੇ ਹਾਂ ਕਿਉਂਕਿ ਇਹਦੇ ਉੱਤੇ ਜ਼ਰਾ ਤੜਕਾ ਸੁੱਟਾਂਗੇ ਨਾ ਸਾਡਾ ਜ਼ਰਾ ਧਨੀਆ ਵੀ ਤਲਿਆ ਜਾਏਗਾ ਇਹ ਅਸੀਂ ਜ਼ਰਾ ਥੋੜ੍ਹਾ ਜਿਹਾ ਵਿੱਚ ਜ਼ਰਾ ਤਾਂ ਕਿ ਤੜਕੇ ਦਾ ਕਲਰ ਬਣ ਜਾਏ ਬਾਹਰ ਹੀ ਨੀ ਨਿਕਲਣ ਦਿੱਤਾ ਬਾਕੀ ਮੈਂ ਨਾਲ ਹੱਥ ਨੀ ਲਾਉਣ ਦੇਣਾ ਆਪਣੇ ਮੁਰਗਾ ਮੇਰੀ ਗੱਲ ਸੁਣੋ ਤੁਸੀਂ ਕਲਰ ਦੇਖੋ ਨਾ ਉਹਦਾ ਕਲਰ ਦੇਖੋ ਦਾਲ ਗੋਸ਼ ਸੁਭਾਨ ਕਹਿੰਦਾ ਛੱਡ ਦੇ ਦੇਖੋ ਜੀ ਇਹ ਸਾਡਾ ਦੇਸੀ ਮੁਰਗਾ ਯਖਨੀ ਵਾਲਾ ਠੀਕ ਹੈ ਜੀ ਇਹ ਸਾਡੀ ਦਾਲ ਗੋਸ਼ਤ ਹੈ ਜੀ ਲੈ ਲਓ ਉਸਤਾਦ ਜੀ ਚਮਚਾ
ਲਿਆਓ ਜੀ। ਭਾਈ ਆ ਇਹਦੇ ਚ ਮੇਰੀ ਅੰਮੀ ਦਾ ਹਿੱਸਾ ਪਾ ਦੇ। ਅੱਬੇ ਨੇ ਕੀ ਤੁਹਾਡਾ ਦਾਦਾ ਮਾਰੇ ਆ ਉਹਦਾ ਵੀ ਲੈ। ਅੱਛਾ ਮੈਂ ਸਮਝਿਆ ਗੱਲਾਂ ਸ਼ਾਹ ਸਾਹਿਬ ਜ਼ਫਰੀ ਖਾਨ ਸਾਹਿਬ ਵੀ ਪਿੱਛੇ ਹੀ ਨੇ। ਹੱਡੇ ਸੀ ਮੁਰਗੇ ਨੇ ਤੈਨੂੰ ਬਾਅਦ ਚੋਂ ਗਾਲਾਂ ਕੱਢਣੀਆਂ। ਜ਼ਫਰੀ ਕਿਹਨੂੰ ਖਵਾਸਤਾ ਹੀ ਕਿਹਦੇ ਤੇ ਪਾਤਾ ਹੀ ਮੈਨੂੰ ਯਾਰ। ਮੈਂ ਗਲਤ ਖਲੋਤਾ ਇੱਧਰ ਯਾਰ, ਮੈਂ ਜਦੋਂ ਸੱਜੇ ਪਾਸੇ ਖਲੋਣਾ ਤਾਂ ਮੇਰੀ ਕੋਈ ਇੱਜ਼ਤ ਵਾਲੀ ਗੱਲ ਨਹੀਂ। ਮਾਮਾ ਜੀ ਕੋਈ ਸ਼ਾਪਰ ਹੋਏਗਾ ਛੋਟੇ ਜਿਹਾ? ਬੜੇ ਮਿਲਣਗੇ। ਨਹੀਂ ਮਿਸਰ ਤੁਸੀਂ ਸ਼ਾਪਰ ਕੀ ਕਰਨਾ, ਮੈਂ ਇੱਥੇ ਵੀ ਮੰਗ ਕੇ ਖਾਣਾ। ਇਹ ਤੇ ਦਾਵਤ ਤੇ ਆਏ ਹੋ ਤੁਸੀਂ। ਹਾਂਜੀ ਲੇਕਿਨ ਇਹ ਸਾਰਾ ਕੁਛ ਤੁਹਾਡਾ ਹੀ ਏ। ਮਿਰਜ਼ਾ ਸਾਹਿਬ ਜਵਾਨੀ ਚ ਬੜੇ ਸ਼ਰਾਰਤੀ ਹੁੰਦੇ ਸਨ। ਅੱਛਾ ਜੀ। ਓਏ ਡਰਾਮਾ ਕਰਨ ਜਾਣਾ, ਪੈਸੇ ਸਾਡੇ ਕੋਲ ਹੋਣੇ ਨਾ, ਜਿੱਥੇ ਵਿਆਹ ਹੋਣਾ ਇਹਨਾਂ ਤਿੰਨ ਚਾਰ ਚਾਪਰ ਲੈ ਕੇ ਉੱਥੇ ਵੜ ਜਾਣਾ। ਖਾ ਵੀ ਆਉਂਦੇ ਹਨ ਸਾਡੇ ਲਈ, ਲੈ ਵੀ ਆਉਂਦੇ ਬਣਿਆ। ਤੁਸੀਂ ਖਾ ਲੋ। ਛੋਟਾ ਹੁੰਦਾ ਬੱਚਾ ਜਿਵੇਂ ਨਾਨਕੇ ਨੀ ਜਾਂਦਾ, ਮੈਂ ਨਾਨੀ ਕੋਲ ਰਹਿ ਵਾ, ਮੈਂ ਇੰਜ ਇੱਥੇ ਆਉਣਾ ਕਰਨਾ ਤੇਰੇ। ਇਸੀ ਮੁਰਗਾ ਜੀ ਹੁਣ ਜੋ ਤੁਹਾਡਾ ਦਿਲ ਕਰੇ ਤੁਸੀਂ ਪਾਣਾ। ਅਚਾਰ ਉਹਨਾਂ ਬੁਲਾ ਬੇਟੇ। ਥੈਂਕ ਯੂ ਭਾਈ, ਚੱਲ ਫੜੋ ਨਾ। ਸੁਭਾਨ ਅੱਲਾਹ। ਨਾਲ ਨਾਲ ਖਾਂਦੇ ਰਹਿੰਦੇ, ਆਪ ਕੰਮੇ ਲੱਗ ਜਾਂਦੇ। ਹੁਣ ਸ਼ਾਰਟ ਵਹਾ ਬੇਟੇ, ਦਾਲ ਚੌਲ ਮਜ਼ੇ। ਮੁਰਗੀ ਦੇਸੀ ਸਲਾਹ ਦੇ ਨਾਲ ਚਾਵਲ ਨੇ ਤੇ ਦਾਲ ਇੱਧਰ ਵੀ ਆ ਗਈ। ਲੱਖ ਲੁਕਾ ਆਪਣਾ। ਮੈਂ ਕਹਿੰਦਾ ਮੈਂ ਸਭ ਚੈੱਕ ਕਰੋ ਕੀ ਪਾਣਾ ਜੀ। ਹਾਂ ਸਰ ਮੈਂ ਪਾਣਾ ਤੁਸੀਂ ਇੱਥੇ ਮੈਂ ਲੈ ਲੈ। ਲੇਕਿਨ ਦਾਲ ਜਿਹੜੀ ਹੈ ਨਾ ਜੀ, ਇਹਦੇ ਨਾਲ ਦਾਲ ਲੈ ਲਓ ਜੀ। ਕੋਈ ਨਹੀਂ ਕੋਈ ਨਹੀਂ, ਸ਼ਾਹਦਤ ਦਾ ਤੇ ਸਬਰ ਹੀ ਹੈ। ਸੁਭਾਨ ਕੋਈ ਨਹੀਂ ਕੋਈ ਭੈਣੋ ਤੇ ਭਰਾਓ ਸੁਭਾਨ ਵਾਹ ਵਾਹ। ਖੁਦਾ ਦੀ ਕਸਮੇ ਮਜ਼ਾ ਆ ਗਿਆ। ਇਹ ਗਲਤ ਗੱਲ ਨੀ, ਜੈਨੂਇਨ ਦਿਲ ਦੀ ਗੱਲ। ਅੱਛਾ ਇਹ ਸਾਡੇ ਨਾ ਘਰ ਦਾ ਚਾਰ ਏ, ਬਾਜ਼ਾਰੀ ਨਹੀਂ ਹੈਗਾ, ਭਾਵੇਂ ਖਾ ਕੇ ਚੈੱਕ ਕਰੋ। ਤੁਹਾਨੂੰ ਲੱਗ ਰਿਹਾ ਕਿ ਥੋੜਾ ਨਮਕ ਦੇਣਾ ਜਾਂ ਥੋੜੀ ਫਲਾਣੀ ਚੀਜ਼ ਦੇਣਾ ਹੈ ਜੀ। ਇਹ ਚਟਨੀ, ਘਰ ਦਾ ਚਾਲ, ਸਲਾਦ, ਸੁਭਾਨ ਸੁਭਾਨ। ਪਰ ਮੇਰੇ ਕਹਿੰਦੇ ਕਿ ਚਾਰ ਦੀ ਮਿਰਚ ਖਾਣੀ ਤੁਸੀਂ ਖਾ ਰਿਹਾ ਭਾਈ ਜਾਣਾ ਉਹ
अल्लाह बरकत पावे जी तुहाडा पुत्तर खान मालिक इंजी सलामत रखे आमीन मौला चलदा ही रहे अचार भी की कोड ले लेना चाहिए था जी ये पांच चार सही तो सुधार चावल सही नहीं बने अलग तो बहुत आ रहा मतलब ना कि आयो तो पिज़्ज़ा खा लो है मिसर हाँ जी पिज़्ज़ा खा लो यार खा लो यार खा लो नहीं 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 नहीं, नहीं, नहीं यार असाधे सामने जिन्हें यह खालो चीज़ें पकियां ने देखो ना तुसी खुदा दी कसमे तबीयत ते रूह ताजा हो गई साले ता पुदीना टूटन दिया सी ते मेरा दिमाग एहो जिया खुशबू मेनू आई है मेरा तबक रो दन हो गया आम थोड़ी सी भाई हो गई चावला दे तम जी बस ठीक हो गया वाह वाह बस आदी लेरो मान ला चावल दे वाह वाह नाने ले आ बेटा बाबा चार दी मर्च का भी दाल चावल देखो इधर देखो अच्छा सुभान अच्छा जी भाई साहब जो हांडी बना रहे ना तो वाकई कुछ नहीं खादा होंगे लाह पक जो रही होंगी अच्छा कभी कभी ना सची मुझे मिर्जा साहब मैं भी हैरान हो जाना कि यार वाकई एडा अच्छा पक गया क्योंकि अभी प्रोफेशनल तो नहीं ना है जो भी है अभी तो लेकिन बेशक है बड़ी अल्लाह बड़ी गल है यार खान साहब अल्लाह की अनायत है खुदा की कसम इतना सोहना खाना और देखो सामने सामने वेंदे वेंदे अल्लाह दे खुदा थोड़ी पकानी पै जाए ना हांडी इहो जी असीं नहीं पका सकते शाहरुख साहब दसो जरा मैं सची गल दसा ਮੈਨੂੰ ਕਸਮ ਖਾ ਕੇ ਨਾ ਇੰਨੀ ਉਮੀਦ ਨਹੀਂ ਸੀ ਕਿ ਇੰਨਾ ਅੱਛਾ ਤੂੰ ਆਇਆ ਹਾਇਆ ਹਾਇਆ ਵਾਹ ਮੈਨੂੰ ਇਹ ਸੀ ਕਿ ਚਲੋ ਬਸ ਠੀਕ ਲੋ ਜੀ ਦਾਲ ਤੇ ਮੈਂ ਚੈੱਕ ਕਰ ਲਈ ਅਕਸਰ ਮੈਨੂੰ ਲੋਕ ਕਹਿੰਦੇ ਤੁਹਾਡੇ ਮੂੰਹ ਤੇ ਕੁਛ ਰੰਗ ਲੱਗਾ ਹੁੰਦਾ ਮੈਨੂੰ ਰੋਟੀ ਜੋ ਮੈਂ ਖੋਭੀ ਇੰਨਾ ਜਾਣਦਾ ਮੈਨੂੰ ਸਮਝ ਹੀ ਨਹੀਂ ਲੱਗਦੀ ਕੁਛ ਰੋਟੀ ਖਾਣਾ ਤੁਸੀਂ ਵਾਕਈ ਮਾਸ਼ਾਅੱਲਾ ਜਿਹੜਾ ਨਾ ਇਹ ਸ਼ੁਰੂ ਤੋਂ ਹੀ ਰੁਟੀਨ ਹੈਗੀ ਹੈ ਕਿ ਅਸੀਂ ਅੱਜ ਦੀ ਗੱਲ ਕਰਾਂਗੇ ਤੇ ਸਾਨੂੰ ਝੂਠ ਲੱਗੇਗਾ गोश्त बिरयानिया दी ते है ही नहीं इन्हां दी नहीं है हां जी हां जी गल एक लगन ते चाहत दी है चाहत दी गल है असल गल है लो जी मैं कह रहा देसी मुर्गा भी ट्राई करिए जरा भाई सुभान अल्लाह ये चटनी मेरी कितना खीरा ये देखो ना कैसी सोना ओदी यखनी है हां ओदी यखनी कैसी माशाल्लाह तो पुदीने दी चटनी है जी ऐ मेरा खीरा ऐ मेरी अचार दी हरी मिर्च ਮੈਂ ਕਹਿੰਦਾ ਸੁਭਾਨ ਹਾਏ ਆ ਤੇ ਮੁਰਗਾ ਤੇ ਫੜੋ ਇਧਰ ਕੁੱਡੇ ਚੋਂ ਫੜੋ ਇਹ ਮੇਰਾ ਹੈ ਚਾਜ਼ਬ ਅੱਛਾ ਇੱਕ ਮਿੰਟ ਰੁਕ ਜਾ ਥੋੜਾ ਜਿਹਾ ਬਾਅਦ ਮੈਂ ਕੁੜਤੇ ਤੇ ਡੋਲ ਕੇ ਪ੍ਰਿੰਟ ਬਣਾ ਦਿਆਂਗਾ ਨਾ ਤੁਹਾਨੂੰ ਦੱਸ ਬੋਲੀਆਂ ਵਿੱਚੋਂ ਕੱਢ ਨਾ ਤੁਸੀਂ ਮੇਰੀ ਦਾਲ ਖਾਦੀ ਨਾ ਤੇਰੀ ਦਾਲ ਖਾਦੀ ਦੁਕਾਨ ਤੋਂ ਆਈ ਸੀ ਨਹੀਂ ਤੁਸੀਂ ਜਾਣਾ ਕਿੰਨਾ ਨਾਲੇ ਇਸ਼ਾਰੂ ਸਾਹਿਬ ਤੇ ਰਾਹ ਕੀ ਲਾਉਂ ਆਓ ਫਿਰ ਲਓ ਜੀ ਬਿਸਮ ਬੜਾਓ ਲਓ एक मुर्गे की खातर बंदा तिना पैना
ਵਾਹ ਸ਼ਾਜ਼ਮ ਮਿਰਜ਼ਾ ਸੁਭਾਨ ਅੱਲਾਹ ਵਾਹ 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 ਮੁਰਗੇ ਦੀ ਲੱਤ ਖਾਣ ਦਾ ਜੋ ਮਜ਼ਾ ਹੁੰਦਾ ਨਾ ਮਿਰਜ਼ਾ ਸਾਹਿਬ ਇਹ ਜ਼ਿਆਦੀ ਮੈਨੂੰ ਲੱਗੀ ਕਿਉਂਕਿ ਇਹ ਇੱਕ ਲੱਤ ਵਾਲਾ ਹੀ ਮੁਰਗਾ ਸੀ ਤੂੰ ਇੱਕ ਲੱਤ ਵੀ ਉਹਨਾਂ ਲੈ ਲਈ ਮੈਂ ਵੀ ਵਾਰਡ ਦੇ ਕੋਲ ਦੀ ਵਿਸਾਖੀ ਡਿੱਗੀ ਦੇਖੀ ਮੁਰਗੇ ਦੀ ਬਾਰ ਵਿਸਾਖੀ ਡਿੱਗੀ ਦੇਖੀ ਯਾਰ ਮਿਰਜ਼ਾ ਸਾਹਿਬ ਖੁਦਾ ਦਾ ਵਾਸਤਾ ਜੀ ਅੱਛਾ ਫਿਰ ਜੀ ਮੇਰੀ ਸ਼ਰੀਫ ਆਦਮੀ ਨੇ ਕਿ ਮੈਂ ਉਦੋਂ ਦਾ ਇੰਨਾ ਕੋਈ ਡੂੰਘਾ ਚੁੱਕ ਹੀ ਨਹੀਂ ਰਿਹਾ ਲਓ ਮਿਰਜ਼ਾ ਸਾਹਿਬ ਇੱਧਰ ਅੱਛਾ ਜੀ ਉਹ ਪਲੇਟ ਦਿਓ ਨਾ ਇਹਨੂੰ ਧਾਗਾ ਪਾ ਦੇਣਾ ਸੀ ਸ਼ਾਇਦ ਮੈਂ ਗੱਲ ਚ ਪਾ ਲੈਂਦਾ ਚਮਚਿਆਂ ਨਾਲ ਖਾਣ ਵਾਲਾ ਡਰਾਈਵ ਨੂੰ ਵਾਲਾ ਫਟਾਫਟ ਲਾ ਕੇ ਦੱਸੋ ਪਬਲਿਕ ਨੂੰ ਕੀ ਮਜ਼ੇ ਦਾ ਬਣਿਆ ਕਿਆ ਵਾ ਬਸ ਠੀਕ ਹੋ ਗਿਆ ਖਾ ਲਓ ਫੇਰ ਹੋਰੇ ਕਦੋਂ ਵਾਰੀ ਆਉਣੀ ਹਾਂਜੀ ਸੁਭਾਨ ਅੱਲਾਹ ਭਾਈ ਜਾਨ ਵੇਖ ਲਓ ਮਾਸ਼ਾ ਅੱਲਾਹ ਚਮਚ ਨੂੰ ਤੰਗ ਕਹਿੰਦਾ ਯਾਰ ਮੈਂ ਕਹਿੰਦਾ ਮਜ਼ਾ ਲਓ ਜੀ ਭੈਣ ਦੇ ਭਰਾਓ ਪੰਜ ਸਾਹਿਬ ਤੁਸੀਂ ਕੁਛ ਕਹਿਣਾ ਚਾਹੋ ਮੈਂ ਕਾਫੀ 2 ਮਹੀਨਿਆਂ ਤੋਂ ਡਾਇਟ ਸ਼ੁਰੂ ਕੀਤੀ ਸੀ ਕਿ ਘਟਾਵਾਂ ਆਪਣੇ ਆਪ ਨੂੰ ਸਾਰੀ ਅੱਜ ਮੁੱਕ ਗਈ ਬਰਾਬਰ ਹੋ ਗਈ ਵਾਹ ਔਰ ਮਾਸ਼ਾਅੱਲਾ ਇਤਨਾ ਟੇਸਟ ਤੇਰੇ ਹੱਥੇ ਚ ਤੇ ਸੁਭਾਨ ਅੱਲਾਹ ਮਾਸ਼ਾਅੱਲਾ ਅੱਲਾਹ ਪਾਕ ਜੀ ਰੱਖੇ ਆਮੀਨ ਆਮੀਨ ਤੁਸੀਂ ਮੇਰੇ ਸਭ ਆਪਣੇ ਭੈਣਾਂ ਭਰਾਵਾਂ ਨੂੰ ਕੁਝ ਕਹਿਣਾ ਚਾਹੋ ਸਭ ਦੇਖੋ ਭੈਣੋ ਤੇ ਭਰਾਓ ਤੁਸੀਂ ਸਾਡੇ ਪਿਆਰੇ ਹੋ ਰਾਜ ਦਿਲਾ ਰਹੇ ਹੋ ਬਾਲਕ ਤੁਹਾਨੂੰ ਖੁਸ਼ੀਆਂ ਦੇਵੇ ਅਤੇ ਰੱਬ ਤੁਹਾਨੂੰ ਇਹਦੀ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਰੱਖੇ ਅਤੇ ਆਬਾਦ ਰੱਖੇ ਬੜੀ ਮੁੱਦਤ ਬਾਅਦ ਮੈਂ ਖਾਣਾ ਖਾਣ ਦਾ ਇਤਫਾਕ ਹੋਇਆ ਇੰਝ ਦਾ ਖਾਣਾ ਨਹੀਂ ਲੇਕਿਨ ਇਸ ਤਰ੍ਹਾਂ ਦਾ ਖਾਣਾ ਖਾਣ ਦਾ ਮੈਨੂੰ ਬਹੁਤ ਦੇਰ ਬਾਅਦ ਇਤਫਾਕ ਹੋਇਆ ਇਹ ਜਦੋਂ ਮਾਂ ਜੀ ਹੁੰਦੀ ਸੀ ਨਾ ਉਹਦੇ ਹੱਥ ਹੀ ਖਾਂਦੇ ਸਨ ਅਤੇ ਮਾਂ ਤੋਂ ਬਾਅਦ ਇੱਕ ਅਰਸਾ ਦਰਾਜ਼ ਤੋਂ ਬਾਅਦ ਅੱਛਾ ਖਾਣਾ ਖਾਣ ਦਾ ਹੁਣ ਮੌਕਾ ਮਿਲਿਆ ਅਤੇ ਆ ਖਾ ਰਹੇ ਹਾਂ ਦੇਸੀ ਮੁਰਗਾ ਅੱਲਾਹ ਪਾਕ ਜ਼ਫਰੀ ਸਾਹਿਬ ਦੇ ਖਾਣੇ 'ਚ ਇਜ਼ਾਫਾ ਕਰੇ ਅਸੀਂ ਤਾਂ ਦੁਆ ਕਰਾਂਗੇ ਥੈਂਕ ਯੂ ਵੈਰੀ ਮੱਚ ਜਿੱਥੇ ਜਿੱਥੇ ਵੀ ਭੈਣਾਂ ਭਰਾ ਸਾਨੂੰ ਵੇਖ ਰਹੇ ਨੇ ਸਾਡਾ ਖਾਣਾ ਵੇਖ ਰਹੇ ਨੇ ਮੇਰੀ ਦੁਆ ਹੈ ਅੱਲਾਹ ਕਰੇ ਉਹ ਇਹਦੇ ਨਾਲੋਂ ਵੀ ਮਜ਼ੇ ਦੇ ਖਾਣੇ ਬਣਾ ਕੇ ਖਾਣ ਆਪਣੇ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਆਪਣੇ ਵੱਡਿਆਂ ਨੂੰ ਖਵਾਉਣ ਅਤੇ ਅਸੀਂ ਸਾਰੇ ਆਪਣੀਆਂ ਦੁਆਵਾਂ ਹੀ ਤੁਹਾਨੂੰ ਯਾਦ ਰੱਖਾਂਗੇ ਬੇਸ਼ੱਕ ਤੁਸੀਂ ਸਾਰੇ ਆਪਣੀਆਂ ਦੁਆਵਾਂ ਹੀ ਸਾਨੂੰ ਯਾਦ ਰੱਖਣਾ ਚਲਤੇ ਚਲਤੇ ਅੱਲਾਹ ਹਾਫਿਜ਼